ہاں جی نحمد و نصلی علی رسولہ الکریم اما بعد فاعوذ باللہ من الشیطان الرجیم بسم اللہ الرحمن الرحیم ساڑھے دوست آبو صاحب نے سوال کیتا ہے کہ نماز مومن کی معراج دوستو نماز دا میں نے یاد الہی اور یاد دا تعلق انسان دے دل دے نال لیکن اج سانوں نمازاں وچ جڑا سکون نہیں سانوں وہ چین نہیں ملدا اودی وجہ کی ہے کہ اسی نماز میں نے یاد نماز ذکر اسی ذکر تے کرنے ہیں لیکن صرف تاں تو ہے سارے کو تاں ساڈا ذکر ہے ساڈا ذکر تھاں نہیں جاندا گلنے شاہ سرکار فرماندے نے ملہ نالوں ککڑ چنگا ملہ نالوں ککڑ چنگا جیڑا جگ نو جگائے یعنی جیڑا دنیا نو جگا لا ہے نا ککڑ او ملہ نالوں چنگا کیوں چنگا ہے اللہ والے دی بات چ حکمت ہوندی ہے بات دی کیونکہ اللہ نے انہاں نوں حکمت دا نور دتا ہوندا ہے کیوں کہ جدوں ککڑ کہندے نا اوہ اے دیکھو تسی اندروں دے آواز نکل یعنی پورا کل کے نا وہ اندروں پورا ہو کے یعنی آواز باہر آتی ہے یعنی وہ اندروں آواز بات جو دل سے اٹھتی ہے وہ باہر نہیں لیکن طاقت پرواز لگ وہ ککڑ دے اندروں گل نکلتی ہے ملان کی آواز جہی ہوں نا اتوں ہوں اللہ اکبر یعنی وہ اندر من چو نہیں آواز نکل رہی تن چو نکل رہی تن اگر اجلا ہوئے من میلا ہوئے اصل گل نہیں کرنی اس واسطے اج جڑا سانو نمازاں وچ سکون نہیں نا او دی وجہ کی ہے کہ ساڈیاں نمازاں ساڈی زبان تک نہیں وہ حلق تو تاں اسی نماز پڑھنے ہاں اس تو تھاں اسی نہیں پڑھدے یعنی اپنے اندروں جڑی ہے نا ساڈی او گل نہیں ہوندی او باہروں باہروں ساڈا ذکر جڑا نا او چل رہا ہوندا یعنی اس نماز نو یاد نو اس ذکر نو نماز جڑا ذکر ہے چار چیزاں نے نماز دیا جڑی نا چار حالت وچ اول دوستو پہلا کہ جڑا زبان دی نماز صرف اسی پڑھنے ہاں کہ صرف قول کرنے ہاں قول قرار کرنے ہاں او دے اُتے ساڈا عمل نہیں قول اور فعل چ تضاد ہے یعنی زبان نال تے اسی روز پڑھ الحمدللہ رب العالمین الرحمن مالک یوم الدین ٹھیک پڑھ لیا فٹافٹ سارا کچھ کر لیا لیکن عملی طور تے نماز سے برائی تو روک دی لیکن اسی نماز تو فارغ ہونے ہاں پھر برائی دے وچ اتے جھوٹ بول کے پیسے بھی لوگوں نے لے جا رہے ہیں ٹھیک ہے کٹ بھی تولی جا رہے ہیں گالا بھی کٹی جا رہے ہیں رشوت بھی لے جا رہے ہیں ہاں کمیشن کی صورت بڑی نماز طریقہ سے کٹ لیا کمیشن ہے وہ کمیشن بھی کھائی جا رہے ہیں سرکاری مال جہاں گھر چھٹی جا رہے ہیں یعنی کہ کوئی سانو جائز نجائز کا فرق اس طرح چ میں راہ بھی پے میں داڑی بھی رکھی ہوں سارا کچھ لیکن عمل میں اسی ہے یہ کہہ رہے صرف زبان تک نماز یہ کہہ رہے ایسی نماز نو ایسے ذکر اسی اللہ تعالی دی ذات دے جڑے صوفیا کرام نے اولیاء کرام وہ اینو کہندے نے عادت ہاں اے کیڑا ذکر ہے عادت زبان دا ذکر جڑا ہے نمبر ایک کی ہو گیا زبان دا ذکر ہے عادت زبان دا ذکر کی ہے عادت تے عادت دے وچ تانوں اچھائی برائی کوئی نہیں جسان دا ہے بس چلی جا رہے اندر کوئی نہیں جا رہا اتوں اتوں ہی بس سارا کچھ نا مولاں کر رہا ہے ککڑ جہاں اندر کرتا ہے اس واسطے گلشا سرکار نے گل سنائی ٹھیک ہے زبان کا ذکر جہاں یہ کی ہے ایک ہو گیا ہوں زبان کا ذکر سارے کرتے رہتے ہیں لیکن بعض لوگ ہوں انہوں نے اندر فکر پہ ہوتا ہے یار میں روز اللہ کے نام الحمد للہ تمام شریفہ للہ ہے اللہ تیرے واسطے میں رب العالمین تو تمام جہاں نظر آ گئی ہیں الرحمن الرحیم تو رحمان ہے یعنی ظاہر بھی ہے باطن رحمان ہے نا ظاہر تے باطن بھی تیری شانہ نے مالک ہی جو میری روزے جزاد ہے جدن فیصلے ہونے نے اس دن کا بھی مالک تو ہے مالک ہے یوم یا کہ نہ بدو یا تیری عبادت کرنے اور تیرے سواس مدد ایک دن استراد المستقیم سانو سیدھا رستہ ہوا کنہ دا انم تعالی ہیں جنہ دے تمہیں نام کیتا ہے ولد دوالین نہ کے انہ دے جنہ دے تم یعنی اللہ تو اسی انہیں فکر کیتا
ਕਿ ਯਾਰ ਅਸੀਂ ਰੋਜ਼ ਵਾਅਦਾ ਕਰਨੇ ਆ ਇਹ ਕਿ ਅੱਲਾ ਸਾਨੂੰ ਇਹ ਕਰ ਇਹ ਦੁਆ ਕਰਨੇ ਆ ਇਹ ਅੱਲਾ ਕੋਲ ਮੰਗਣੇ ਆ ਤੇ ਜਦੋਂ ਅਸੀਂ ਨਮਾਜ਼ ਤੋਂ ਫਾਰਗ ਹੁੰਦੇ ਹਾਂ ਤੇ ਜਿਹੜਾ ਅਮਲ ਸਾਡਾ ਵਾਲਾ ਦੁਆ ਨਹੀਂ ਨਾਲਿਆਂ ਦਾ ਹੁੰਦਾ ਉਹਦੇ ਤੇ ਝੂਠ ਬੋਲ ਕੇ ਪੈਸੇ ਕਮਾ ਰਹੇ ਹੈਂ ਧੀ ਭੈਣ ਦੀ ਜਦੋਂ ਕੋਈ ਪਤਾ ਨਹੀਂ ਕਿਸੇ ਦੂਸਰੇ ਦਾ ਨਹੀਂ ਪਤਾ ਹੱਥ ਸੱਚ ਦਾ ਨਹੀਂ ਪਤਾ ਯਾਨੀ ਅਮਲੀ ਤੌਰ ਤੇ ਅਸੀਂ ਵਾਲਾ ਦੁਆ ਨਹੀਂ ਵਾਲੇ ਹਾਂ ਤੇ ਪਹੁੰਚ ਜ਼ਬਾਨ ਦੇ ਨਾਲ ਅਸੀਂ ਜੋ ਅੱਲਾ ਕੋਲ ਮੰਗ ਰਹੇ ਹਾਂ ਉਹ ਅਸੀਂ ਅਨੰਤ ਆ ਰਹਿਣ ਦਾ ਦੱਸਾਂ ਮੰਗਿਆ ਹੈਂ ਅਮਲ ਸਾਡੇ ਫਰਾਉਣ ਵਾਲੇ ਨੇ ਤੇ ਅੰਜਾਮ ਅਸੀਂ ਯੂਸਾ ਵਾਲਾ ਮੰਗ ਰਹੇ ਕਿਆ ਬਾਤ ਹੈ ਯਾਨੀ ਕੌਲ ਫੇਰ ਦੇ ਵਿੱਚ ਸਾਡੇ ਗੁਜ਼ਾਰ ਐਸੀ ਨਮਾਜ਼ ਜਿਹੜੀ ਉਹ ਅੱਲਾ ਨੇ ਫਰਮਾਇਆ ਉਹ ਨਮਾਜ਼ ਤੇਰੇ ਮੂੰਹ ਤੇ ਮਾਰੀ ਗਈ ਕਿ ਮੇਰੇ ਨਾਲ ਕੌਲ ਕੁਛ ਕਰ ਰਿਹਾ ਮੰਗ ਮੇਰੇ ਕੋਲ ਕੁਛ ਰਿਹਾ ਮੈਂ ਕਿ ਮੈਨੂੰ ਇਹ ਤਸੀਕ ਦੇ ਤੇ ਨਾਲ ਹੀ ਨਮਾਜ਼ ਚ ਫਾਰਗ ਹੋਣਾ ਤੇ ਅਨੰਤਾ ਲੈਣ ਵਾਲਿਆਂ ਦੀ ਗੱਲ ਮੰਗ ਕੇ ਤੇ ਜਾ ਕੇ ਪਨਾਹ ਕਿਹੜੀ ਲੈਣਾ ਬੋਲੇ ਦੁਆ ਲਈ ਵਾਲਿਆਂ ਦੀ ਤੇ ਜ਼ਰਾ ਆਪਣੀ ਨਮਾਜ਼ ਚ ਫਿਕਰ ਕਰ ਲਿਆ ਉਹਨੂੰ ਜਦੋਂ ਫਿਕਰ ਹੋਇਆ ਨਾ ਇਸ ਵਾਸਤੇ ਹਜ਼ਰਤ ਅਲੀ ਕਰਮ ਅੱਲਾ ਵਜ਼ੀਰ ਨੇ ਫਰਮਾਉਂਦੇ ਕਿ ਕੁਰਾਨ ਜਿਹੜਾ ਫਿਕਰ ਤੋਂ ਬਗੈਰ ਪੜਿਆ ਜਾਏ ਫਾਇਦਾ ਨਹੀਂ ਦਿੰਦਾ ਔਰ ਨਮਾਜ਼ ਜਿਹੜੀ ਮਾਰਫਤ ਤੋਂ ਬਗੈਰ ਅਦਾ ਕੀਤੀ ਜਾਏ ਉਹਦੀ ਬੁਲੰਦੀ ਨਹੀਂ ਦਿੰਦੀ ਇਹਨਾਂ ਦੋਵਾਂ ਚੀਜ਼ਾਂ ਤੇ ਗੌਰ ਕਰਨਾ ਉਹਨੂੰ ਜਦੋਂ ਫਿਕਰ ਹੋਇਆ ਉਹਨੇ ਆਖਿਆ ਯਾਰ ਰੋਜ਼ ਇਕਰਾਰ ਕਰੀਦਾ ਕੌਲ ਕਰੀਦਾ ਸਭ ਕੁਛ ਕਰੀਦਾ ਲੇਕਿਨ ਇੱਧਰ ਮੈਂ ਕੌਲ ਫੇਲ ਕਰਕੇ ਸਾਰਾ ਕੁਛ ਜਾਣਾ ਤੇ ਉਧਰ ਬਾਹਰ ਜਾ ਕੇ ਮੈਂ ਅਨੰਤ ਆਲੇ ਨੂੰ ਛੱਡ ਕੇ ਤਾਂ ਵਾਲਾ ਦੁਆਹੀ ਨੂੰ ਟੁਰ ਪੈਣਾ ਉਹ ਜਦੋਂ ਫਿਕਰ ਪਈ ਨਾ ਅੰਦਰ ਤੇ ਸੁਲਤਾਨ ਸਾਹਿਬ ਮੰਗ ਮੈਂ ਜ਼ਿਕਰ ਨਾਲੂ ਕਰ ਫਿਕਰ ਵਧੇਰਾ ਇਹ ਲਫ਼ਜ਼ ਸਿਖਾ ਤਲਵਾਰ ਨੂੰ ਕਿ ਇਹ ਵੱਢਦਾ ਇਨਸਾਨ ਨੂੰ ਯਾਰ ਫਿਕਰ ਦਿਨ ਪੈ ਰੱਬ ਦੇ ਸਾਹਮਣੇ ਰੋਜ਼ ਹਾਂ ਦਾ ਮਾਲਕ ਯਾਨੀ ਅਲੀ ਉਹਦੀ ਉਹ ਨਮਾਜ਼ ਦੇ ਕਿ ਅੱਲਾ ਫਰਮਾਨ ਹੈ ਕਿ ਨਮਾਜ਼ ਐਸੇ ਪੜੋ ਜੈਸੇ ਮੁਝੇ ਸਾਹਮਣੇ ਨਹੀਂ ਤੋ ਇਹ ਸਮਝੋ ਕਿ ਮੈਂ ਤੁਮੇ ਯਾਨੀ ਹਾਲੀ ਉਹਨੇ ਦੇਖਿਆ ਨਹੀਂ ਲੇਕਿਨ ਫਿਕਰ ਪੈ ਗਈ ਐਡੀ ਜ਼ਾਤ ਨੂੰ ਪੁਕਾਰ ਰਹੇ ਹਾਂ ਸਾਰਾ ਕੁਛ ਮੈਂ ਆਪ ਇਕਰਾਰ ਵੀ ਕਰ ਰਿਹਾ ਕਿ ਤੂੰ ਇਹ ਸਾਰਾ ਕੁਛ ਮੰਗੇ ਨਾਮ ਵਾਲਾ ਰਸਤਾ ਰਿਹਾ ਔਰ ਬਾਹਰ ਜਾ ਕੇ ਮੈਂ ਸਾਰੇ ਕੰਮ ਭੈੜੇ ਕਰ ਰਿਹਾ ਮੇਰੇ ਜਿਸਮ ਇਹ ਜਿਹੜਾ ਜਿਸਮ ਹੈ ਪੂਰਾ ਇਹ ਪੂਰਾ ਬੁਰਾਈ ਦੀ ਤਰਫ਼ ਤੁਰ ਪੈਂਦਾ ਮੈਂ ਤਾਂ ਵਾਲਾ ਦੁਆ ਨਹੀਂ ਵਾਲਿਆਂ ਦੇ ਰਸਤੇ ਤੇ ਖੜਾ ਇਹ ਜਿਹੜਾ ਸੀ ਨਾ ਉਹਨੂੰ ਫਿਕਰ ਜਿਹਨੂੰ ਪਈ ਨਾ ਤੇ ਫਿਕਰ ਦੇ ਨਾਲ ਇਨਸਾਨ ਨੂੰ ਜਦੋਂ ਫਿਕਰ ਪੈਂਦੀ ਫਿਰ ਆਪਣੇ ਉੱਤੇ ਗੌਰ ਫਿਕਰ ਸ਼ੁਰੂ ਕਰਦਾ ਜਦੋਂ ਫਿਕਰ ਪਈ ਉਹਨੇ ਕਿਹਾ ਯਾਰ ਜਿਹੜੀ ਜ਼ਬਾਨ ਕਰਨਾ ਕਿਆ ਇਹ ਪਾਪ ਕਿਆ ਇਹ ਅੱਖਾਂ ਪਾਕ ਰਹਿੰਦੀਆਂ ਕੰਨ ਪਾਕ ਨੇ ਮੇਰਾ ਦਿਲ ਉਹਨੂੰ ਫਿਕਰ ਜਦੋਂ ਪਈ ਤੇ ਫਿਰ ਉਹ ਆਪਣੇ ਅੰਦਰ ਡੁੱਬਿਆ ਕਹਿੰਦਾ ਆਪਣੇ ਹੀ ਮਨ ਨੂੰ ਡੁੱਬ ਕਰ ਬਾਜਾ ਸੁਰਾਗੇ ਮੇਰਾ ਨਹੀਂ ਬਣਤਾ ਤਾਂ ਨਾ ਬਣ ਆਪਣਾ ਤਾਂ ਬਣ ਉਹ ਜਦੋਂ ਆਪਣੇ ਅੰਦਰ ਡੁੱਬਿਆ ਨਾ ਤੇ ਉਹਨੇ ਅੰਦਰ ਆਪਣੇ ਅੱਲਾ ਦੀ ਜ਼ਾਤ ਨੂੰ ਫਿਕਰ ਪਾਇਆ ਤੇ ਅੰਦਰ ਮੇਰੇ ਕਾਲਾ ਅੰਦਰ ਤੇ ਉਧਰੋਂ ਗੱਲ ਉਹਦੇ ਮਨ ਵਿੱਚ ਅੱਲਾ ਦੀ ਜ਼ਾਤ ਨੇ ਪਾਈ ਕਿ ਤੂੰ ਹੈ ਕੌਣ ਹੈ ਪਤੇ ਕਿ ਕਲੂਬਲ ਮੋਮਿਨੀ ਅਰਸ਼ੇ ਮੁੱਲ ਕਿ ਮੋਮਨਾ ਦਾ ਦਿਲ ਜਿਹੜਾ ਉਹ ਤੇ ਅੱਲਾ ਦਾ ਘਰ ਉਹ ਤੇਰਾ ਮਨ ਅੱਲਾ ਦਾ ਘਰ ਤੇ ਅੰਦਰ ਹਨੇਰਾ ਹੀ ਹਨੇਰਾ ਇੱਥੇ ਇੱਕ ਜ਼ਰਦਾਰੀ ਨੇ ਆਉਣਾ ਅੱਜ ਲਾਈਟਾਂ ਲੱਗ ਲੱਗ ਕੇ ਤੇ ਗਿਲਾਨੀ ਸਾਹਿਬ ਵਾਸਤੇ ਕਸਰ ਨਹੀਂ ਛੁੱਟਦੀ ਔਰ ਉਧਰ ਜ਼ਰਦਾਰੀ ਸਾਹਿਬ ਨੇ ਜਾਂ ਗਿਲਾਨੀ ਸਾਹਿਬ ਨੇ ਨਹੀਂ ਆਉਣਾ ਉੱਥੇ ਉਹ ਜ਼ਾਤ ਦਾ ਘਰ ਹੈ ਕਿ ਜਿਹਨੇ ਇਨਸਾਨ ਨੂੰ ਫਜ਼ੀਲਤ ਦਿੱਤੀ ਉਹਨੇ ਆਖਿਆ ਉਹ ਮੇਰਾ ਰੱਬ ਦਾ ਘਰ ਤੇ ਇਹਦੇ ਅੰਦਰ ਕੀ ਅੰਦਰ ਗੰਦ ਸ਼ੈਤਾਨ ਨੇ ਮਚਾਇਆ ਹੈ ਉਹ ਸਾਰਾ ਗੰਦ ਅੰਦਰ ਜਿਹੜਾ ਮਚਿਆ ਹੋਇਆ ਸੀ ਉਹਨੂੰ ਫਿਕਰ ਪੈ ਗਈ ਉਹ ਜਿਹੜੀ ਫਿਕਰ ਸੀ ਉਹ ਫਿਕਰ ਉਹ ਜ਼ਿਕਰ ਵਿੱਚ ਆ ਗਈ ਹੁਣ ਜ਼ਿਕਰ ਫਿਕਰ ਜਿਹਨੂੰ ਅਸੀਂ ਇੰਗਲਿਸ਼ ਵਿੱਚ ਮੈਡੀਟੇਸ਼ਨ ਕਹਿੰਦੇ ਹਾਂ ਹਜ਼ੂਰ ਸੱਲਲਾਹੁ ਅਲੈਹਿ ਵਸੱਲਮ ਵਾਰੇ ਹਰਾਜ ਮੈਡੀਟੇਸ਼ਨ ਵਾਸਤੇ ਜਾਂਦੇ ਸਨ ਯਾਨੀ ਕਿ ਗੌਰ ਵ ਫਿਕਰ ਕਰਨਾ ਕਿ ਜੋ ਕਹਿਣਾ ਮੈਂ ਅਲ ਹਮ ਅਲ ਉਹਨੇ ਅਲ ਤੇ ਜਦੋਂ ਸ਼ੁਰੂ ਕੀਤਾ ਨਾ ਅਲਫ ਤਲਾਮ ਬਹੁਤ ਦੂਰ ਚ ਹੁਣ ਪੜ੍ਹਨਾ ਜਿਹੜਾ ਸੀ ਉਹ ਜਿਹੜਾ ਕਿਹਾ ਗਿਆ ਕੁਰਾਨ ਕੋ ਠਹਿਰ ਠਹਿਰ ਕਰ ਪੜੋ ਹੁਣ ਅਲ ਦੇ ਉੱਤੇ ਜਿਹੜਾ ਉਹ ਰੁਕ ਗਿਆ ਅਲਫ ਅੱਲਾ ਤੇ ਲਾਮ ਮੈਨੇ ਨਹੀਂ ਕੋਈ ਲਾਮ ਦੇ ਨਫੀ ਵਾਸਤੇ ਆ ਗਿਆ ਤੇ ਲਾਮ ਕੀ ਹੈ ਅਲਫ ਤੇ ਨੂਨ ਦੋ ਮਿਲੇ ਨੇ ਯਾਨੀ ਅਲਫ ਦੇ ਨਾਲ ਹੁਣ ਨੂਨ ਮਿਲ ਗਿਆ ਪਹਿਲੇ ਸਿਰਫ ਅਲਫ ਅਲ ਹਮ ਚ ਦੇਖੋ ਨਾ ਅਲਫ ਅੱਗੇ ਲਾਮ ਹੈ ਅਲ ਹੁਣ ਇਸ ਲਾਮ ਚ ਅਲਫ ਤੋੜੋ ਤੁਸੀਂ ਤੇ ਥੱਲੇ ਨੂਨ ਹੈ ਅਲਫ ਦੇ ਤੇ ਉੱਤੇ ਅਲਫ ਹੈ ਅਲਫ ਤੇ ਨੂਨ ਮਿਲੇ ਨੇ ਪਤਾ ਨੂੰ ਲੱਗਾ ਕੀ ਹੈ ਇਸ਼ਾਰਾ ਹੈ ਨਾ ਬਾਕੀ ਸਾਰੀ ਫਿਰ ਕਿਹੜੀ ਗੱਲ ਬੜੀ ਦੂਰ ਚਲੇ ਜਾਏਗੀ ਅਲਫ ਅੱਲਾ ਨੂਨ ਕੀ ਹੈ ਨੂਨ ਹੈ ਕਾਇਨਾਤ ਵਿੱਚ ਨੁਕਤਾ ਹੈ ਨਾ ਅੱਲਾ ਦਾ ਰਾਜ ਹੈ ਨਾ ਕਾਇਨਾਤ ਦੇ ਦਰੇ ਦਰੇ ਚ ਮੌਜੂਦ ਹੈ ਨੁਕਤੇ ਦੀ ਸੂਰਤ ਚ ਤੇ ਨੂਨ ਕਾਇਨਾਤ ਹੈ ਪੂਰੀ ਅਲਫ ਅੱਲਾ ਉਹ ਜਦੋਂ ਇਸ ਫਿਕਰ ਦੇ ਨਾਲ ਉਹਨੇ ਜ਼ਿਕਰ ਕੀਤਾ ਕਿੰਨੇ ਜ਼ਿਕਰ ਤੁਹਾਨੂੰ ਦੱਸਿਆ ਕਿਸੇ ਅੱਲਾ ਦੇ ਬੰਦੇ ਕੋਲ ਗਿਆ ਉਹਨੇ ਆਖਿਆ ਬੇਲੀਆ ਇੱਧਰ ਆ
ਤਸਵੀਆਂ ਪੜ੍ਹੀਆਂ ਹੈ ਨਾ, ਤਸਵੀ ਫੇਰੀ ਤੇਰਾ ਦਿਲ ਨਾ ਫਿਰਿਆ, ਕੀ ਲੈਣਾ ਤਸਵੀਆਂ ਫੜ ਕੇ ਹੋ। ਉਹਨੇ ਜਦੋਂ ਆਖਿਆ ਨਾ, ਉਹਨੇ ਆਖਿਆ ਇਹ ਤਸਵੀ ਜਿਹੜੀ ਫਿਰਨਾ ਪਿਆ, ਅੱਲਾ ਅੱਲਾ ਕਰਨਾ ਪਿਆ, ਕਦੇ ਰੱਬ ਦੇ ਘਰ ਵੱਲ ਜਾਣ ਦਾ ਰਾਹ ਵੀ ਵੇਖੀ ਕਿੱਧਰ? ਉਹਨੇ ਕਿਹਾ ਜੀ ਆਹੋ ਜੀ ਆਹੋ, ਕਿਉਂ ਜੀ? ਉਹਨੇ ਕਿਹਾ ਕਿਸ ਤਰ੍ਹਾਂ? ਮੈਂ ਰੋਜ਼ 5 ਵਕਤ ਨੂੰ ਸਿੱਧੇ ਜਾਂਦਾ। ਉਹਨੇ ਕਿਹਾ ਰੱਬ ਲੱਭਾ ਜੀ, ਇਹੋ ਜਿਹੀ ਗੱਲ ਕਰਦੇ ਰੱਬ ਨਮਾਜ਼ ਪੜ੍ਹਨੀ, 5 ਵਕਤ ਪੜ੍ਹਾ ਜੀ, ਹੋਰ ਕੀ ਹੈ ਰੱਬ ਨੇ ਇਹ ਜੋ ਗੱਲਾਂ ਹੁੰਦੀਆਂ ਨੇ ਉਹ। ਉਹਨੇ ਕਿਹਾ ਨਹੀਂ, ਰੱਬ ਦੇ ਘਰ ਜਾਣ ਦਾ ਵੀ ਇੱਕ ਰਾਹ ਹੈ ਜੀ, ਤੇ ਜੇ ਕਦੇ ਵਕਤ ਲੱਗੇ ਤਾਂ ਸਾਡੇ ਕੋਲ ਆਈ। ਉਹ ਅੱਲਾ ਵਾਲੇ ਨੇ ਉਹਨੂੰ ਫਿਕਰ ਪਾਈ ਸੀ। ਉਹਨੇ ਆਖਿਆ ਬਹਿ ਕੋਲ। ਉਹਨੇ ਕਿਹਾ ਸਰਕਾਰ ਦਾਸੀ ਜੀ, ਉਹ ਮੈਨੂੰ ਤੇ ਨਹੀਂ ਪਤਾ ਲੱਗਾ, ਮੈਂ ਸਾਰੇ ਆਲਮਾ ਫਾਜ਼ਲਾ ਕੋਲ ਤੇ ਮੁਫਤੀਆਂ ਕੋਲ ਫਿਟ ਹੋ ਰਿਹਾ, ਮੈਨੂੰ ਕਿਸੇ ਰੱਬ ਦੇ ਘਰ ਦਾ ਰਾਹ ਨਹੀਂ ਸਦਾ ਦੱਸਿਆ ਜਿਹੜਾ ਤੁਸੀਂ ਕਰਦੇ। ਆਪਨੇ ਫਰਮਾਇਆ ਜਿਹਨੇ ਪਾਇਆ ਭੇਦ ਕਲੰਦਰ ਦਾ, ਉਹਨੂੰ ਰਾਹ ਦਿੱਸਿਆ ਆਪਣੇ ਅੰਦਰ ਦਾ। ਉਹਨੇ ਆਖਿਆ ਬੇਲੀਆ, ਉਹਨੇ ਆਖਿਆ ਪੁੱਤਰਾ ਕੋਲ ਮੇਰੇ ਬਹਿ, ਇਹ ਰਾਹ ਇੱਥੋਂ ਟੁਰੂ ਸ਼ੁਰੂ ਹੁੰਦਾ ਜੀ, ਜਿੱਥੇ ਤੂੰ ਜ਼ਿਕਰ ਕਰ ਰਿਹਾ ਨਫਸੇ ਨਾ, ਇੱਥੋਂ ਸ਼ੁਰੂ ਹੁੰਦਾ ਜੀ, ਤੇ ਇਹ ਕੁਰਬਾਨ ਕਰਕੇ ਟੁਰੀਏ ਨਾ ਥੱਲੇ ਵਾਲਾ ਫਾਰਗ, ਹੈਂ, ਫਿਰ ਰੱਬ ਦਾ ਰਾਹ ਟੁਰਦਾ ਜੀ, ਇਹ ਦਿਲ ਲੱਗੇ ਇਸ ਜਗ੍ਹਾ ਦੇ ਉੱਤੇ, ਇੱਥੋਂ ਪਹੁੰਚਦਾ ਜੀ। ਉਹਨੇ ਆਖਿਆ ਜਦੋਂ ਇਹ ਫਿਕਰ ਪਿਆ ਕਿ ਇੱਥੋਂ ਇੱਥੇ ਦਾ ਰਾਹ ਟੁਰਨਾ ਵੇ, ਤੇ ਇਹ ਥੱਲੇ ਵਾਲੇ ਨੂੰ ਫਾਰਗ ਕਰਨਾ, ਯਾਨੀ ਕਿ ਨਫਸ ਮੂਤੂ ਕਬਲਾਂ ਤਾਂ ਮੂਤੂ, ਇਹ ਤੂੰ ਫਾਰਗ ਹੋਣਾ। ਉਹਨੇ ਆਖਿਆ ਹੁਣ ਇੱਥੋਂ ਟੁਰੇਗਾ ਤੇ ਇੱਥੋਂ ਤੱਕ ਦਿਲ ਤੱਕ ਪਹੁੰਚੇਗਾ, ਤੇ ਇਹ ਹੀ ਰੱਬ ਦਾ ਘਰ, ਯਾਨੀ ਤੇਰੇ ਅੰਦਰ, ਬਾਹਰ ਨਹੀਂ ਰੱਬ ਲੱਭਦਾ, ਆਪਣੇ ਅੰਦਰ ਆਪਣੇ ਹੀ ਮਨ ਮੈਂ ਡੂਬ ਕਰ ਪਾਜਾ ਸੁਰਾਗ, ਯਾਨੀ ਤੇਰੇ ਮਨ ਵਿੱਚ ਤੇਰਾ ਯਾਰ ਵਸਦਾ, ਤੇ ਤੂੰ ਕਿਆ ਬਾਹਰ ਲੱਭਣਾ, ਅਭੀ ਅਨਫੋਸੇ ਕੋ ਮਾਮਲਾ ਤੁਸੀਂ, ਮੈਂ ਤੁਹਾਡੇ ਨਫਸੋਂ ਮੈਂ ਹੁਕਮ ਦੇਖਦੇ ਹੁਣ ਵੇਖਣ ਦਾ ਫਿਕਰ ਪੈ ਗਿਆ। ਹੁਣ ਜਦੋਂ ਵੇਖਿਆ ਕਿ ਆਪਣੇ ਅੰਦਰ ਤੈਨੂੰ, ਇਹ ਤੈਨੂੰ ਰਾਹ ਤੇਰੇ ਅੰਦਰੋਂ ਲੱਭੇਗਾ, ਇੱਥੋਂ ਇੱਥੇ ਆਏਗਾ, ਇੱਥੋਂ ਇੱਥੋਂ ਆਏਗਾ, ਅੱਗੇ ਆਏਗਾ, ਸਾਰਾ ਰਾਹ ਅੱਗੇ ਦਾ ਅੱਗੇ ਹੈ, ਹੈਂ, ਜਿਉਂ ਜਿਉਂ ਮੰਜ਼ਿਲ ਤੂੰ ਤੂੰ ਤੁਹਾਡਾ ਰਾਹ। ਉਹ ਜ਼ਬਾਨ ਦੇ ਜ਼ਿਕਰ ਵਿੱਚ ਜਦੋਂ ਫਿਕਰ ਆਇਆ, ਉਹਨੇ ਦੱਸਿਆ ਕਿ ਤੇਰਾ ਘਰ ਜਿਹੜਾ, ਤੇਰਾ ਮਨ ਜਿਹੜਾ ਸਬਦ ਰਹਿਣ ਦੀ ਜਗ੍ਹਾ। ਉਹ ਜਦੋਂ ਇਹ ਉਹਦੇ ਚ ਚੀਜ਼ ਆਈ ਤੇ ਜ਼ਬਾਨ ਦੇ ਜ਼ਿਕਰ ਨੇ ਉਹਨੂੰ ਫਿਕਰ ਪਾਈ, ਕਿੰਨੇ? ਅੱਲਾ ਵਾਲੇ ਦੀ ਸੋਕਤ ਨੇ ਫਿਕਰ ਪਾ ਦਿੱਤੀ। ਜਦੋਂ ਫਿਕਰ ਪਈ ਤੇ ਗਾਂਹ ਟੁਰਿਆ, ਹੁਣ ਉਹ ਫਿਕਰ ਨੇ ਉਹਨੂੰ ਉਹਦੀ ਮੰਜ਼ਿਲ ਵੱਲ ਟੋਲ ਦਿੱਤਾ ਆਪਣੇ ਅੰਦਰ, ਤੇ ਆਪਣੇ ਮਨ ਵਿੱਚ ਵੇਖਣ ਲੱਗ ਪਿਆ ਉਹ ਗੰਦਗੀਆਂ, ਉਹ ਕਾਲਹਾਂ ਜਿਹੜੀਆਂ ਇਨਸਾਨ ਦੇ ਅੰਦਰ ਬੁਰਾਈ ਦੀ ਵਜ੍ਹਾ ਤੋਂ ਲੱਗੀਆਂ ਸਨ, ਉਹਨੂੰ ਸਾਫ਼ ਕਰਨਾ ਸ਼ੁਰੂ ਕਰ। ਕਰਦਿਆਂ ਕਰਦਿਆਂ ਉਸ ਫਿਕਰ ਦੇ ਨਾਲ ਇੱਧਰ ਕਰ ਉੱਧਰ ਕਰ, ਕੀ ਪਤਾ ਕਿਹੜੇ ਵੇਲੇ ਯਾਰ ਘਰ ਚ ਆ ਜਾਵੇ। ਜਦੋਂ ਆਪਣੇ ਮਨ ਵਿੱਚ ਡੁੱਬਾ ਤੇ ਮਨ ਵਿੱਚ ਡੁੱਬ ਕੇ ਜਦੋਂ ਵੇਖਿਆ ਤੇ ਅੱਗੇ ਦਿਲ ਨਜ਼ਰ ਆਇਆ, ਰੱਬ ਦਾ ਘਰ ਨਜ਼ਰ ਆਇਆ। ਆਪਣੇ ਮਨ ਵਿੱਚ ਰੱਬ ਦਾ ਪਹਿਲਾਂ ਕਾਲਹਾਂ ਸਨ, ਫਿਕਰ ਦੇ ਨਾਲ ਜਦੋਂ ਦਿਨ ਰਾਤ ਫਿਰ ਉਹਨੇ ਗੌਰਵ ਫਿਕਰ ਕੀਤਾ, ਆਂਸੂ ਬਹਾਏ, ਅੱਲਾ ਦੀ ਯਾਦ ਵਿੱਚ, ਅੱਲਾ ਦੀ ਮੁਹੱਬਤ, ਅੱਲਾ ਤਾਲਾ ਦੀ ਜ਼ਾਤ ਨੇ ਉਹਦੀ ਸਰਦਾਰ ਪਸੰਦ ਕੀਤਾ, ਤੇ ਖੁਦਾ ਦੀ ਜ਼ਾਤ ਨੇ ਉਹਦੇ ਜ਼ੁਬਾਨ ਦੇ ਜ਼ਿਕਰ ਨੂੰ ਪਸੰਦ ਕਰਕੇ ਇਕਰਾਰ ਬਿਲਸਾਨ, ਇਹ ਮੁਸਲਮਾਨ ਦਾ ਕਾਰ, ਜ਼ੁਬਾਨ ਨਾਲ ਸਿਰਫ ਕਰਨਾ ਪੜਨਾ। ਅੱਲਾ ਤਾਲਾ ਨੇ ਉਹਨੂੰ ਦਿਲ ਵਹਾਇਆ, ਰੱਬ ਦਾ ਘਰ ਉਹਦੇ ਅੰਦਰ ਵਹਾਇਆ। ਜਦੋਂ ਅੰਦਰ ਆਪਣੇ ਰੱਬ ਦਾ ਘਰ ਨਜ਼ਰ ਆਇਆ, ਦਿਲ ਬਦਸਤਾਵਰ ਕਿ ਹਜੇ ਅਕਬਰ ਅੱਜ ਹਜ਼ਾਰਾਂ ਨੇ ਕਾਪ ਯਕ ਦਿਲ ਬਿਹਤਰ। ਜਦੋਂ ਦਿਲ ਅੰਦਰ ਨਜ਼ਰ ਆਇਆ ਨਾ, ਉਸ ਵਕਤ ਜਿਹੜਾ ਜ਼ਿਕਰ ਹੋਇਆ ਨਾ, ਉਹ ਜ਼ਿਕਰ ਦਿਲ ਦੇ ਨਾਲ ਸੁਣਾਉਣਾ ਸ਼ੁਰੂ ਹੋ ਗਿਆ। ਹੁਣ ਜ਼ਬਾਨ ਦੇ ਨਾਲ ਦਿਲ ਵੀ ਉਹ ਜ਼ਿਕਰ ਕਰਨਾ ਸੀ। ਅੱਗੇ ਜ਼ਬਾਨ ਨਾਲ ਅੱਲਾ ਅੱਲਾ ਕਰਦਾ ਸੀ, ਹੁਣ ਉਹਦਾ ਦਿਲ ਵੀ ਅੱਲਾ ਅੱਲਾ ਕਰਦਾ, ਦੋਵਾਂ ਪਾਸੇ ਅੱਲਾ ਅੱਲਾ ਹੋਣ ਲੱਗ ਪਈ। ਕਿਉਂ? ਕਿ ਉਹਨੇ ਆਪਣੇ ਮਨ ਵਿੱਚ ਦਿਲ ਜਦੋਂ ਵੇਖਿਆ ਤੇ ਦਿਲ ਦੇ ਉੱਤੇ ਅੱਖ ਹੀ ਅੱਲਾ ਤਾਲਾ ਦੀ ਜ਼ਾਤ ਨੇ ਉਹਦੀ ਉਦੋਂ ਖੋਲੀ ਜਦੋਂ ਦਿਲ ਨੂੰ ਵੇਖਿਆ ਕਿ ਦਿਲ ਅੱਲਾ ਅੱਲਾ, ਯਾਨੀ ਅੱਲਾ ਦਾ ਘਰ ਸੀ ਜਿਹੜਾ, ਉਹ ਅੱਲਾ ਦੇ ਜ਼ਿਕਰ ਨਾਲ ਝੂਮ ਰਿਹਾ ਸੀ। ਇਸ ਜ਼ਿਕਰ ਨੂੰ ਦੂਸਰੇ ਮੁਕਾਮ ਤੇ ਪਾਇਆ ਗਿਆ, ਇਹ ਸਲਾਹ ਤੋਂ ਮਿਰਾਜ ਮੁਮਿਨ ਕਿ ਜ਼ਬਾਨ ਤੋਂ ਉਹਨੇ ਮਿਰਾਜ ਕੀਤੀ, ਮਿਰਾਜ ਕਹਿੰਦੇ ਬੁਲੰਦੀ, ਯਾਨੀ ਕਿ ਜ਼ਬਾਨ ਤੋਂ ਬੁਲੰਦੀ ਵੱਲ ਆਇਆ ਤੇ ਕਿੱਥੇ ਹੁਣ ਆਦਤ। ਪਹਿਲਾਂ ਜ਼ਬਾਨ ਦਾ ਜ਼ਿਕਰ, ਜ਼ਬਾਨ ਦਾ ਜ਼ਿਕਰ ਕੀ ਆਦਤ, ਆਦਤ ਹੁਣ ਦੂਸਰੇ ਜ਼ਿਕਰ ਤੇ ਆ ਗਿਆ, ਇਹਦਾ ਨਾਂ ਹੈ ਦਿਲ ਦਾ ਜ਼ਿਕਰ। ਕਾਹਦਾ? ਦਿਲ ਦਾ ਜ਼ਿਕਰ। ਦਿਲ ਦਾ ਜ਼ਿਕਰ, ਦਿਲ ਦਾ ਜ਼ਿਕਰ ਹੁੰਦਾ ਇਰਾਦਤ, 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 ਜਿਹਦੇ ਤੇ ਆ ਗਿਆ ਹੁਣ ਇਰਾਦਤ, ਇਰਾਦਤ, ਇਰਾਦਤ ਕਿ ਹੁਣ ਉਹਦੇ ਇਰਾਦੇ ਸਨ ਜਿਹੜੇ ਆਪਣੇ ਇਰਾਦੇ, ਆਪਣੀ ਮਰਜ਼ੀ ਦੇ ਤਾਬੇ ਉਹਦੇ ਇਰਾਦੇ ਨਹੀਂ ਗਏ। ਅੱਲਾ ਤਾਲਾ ਦੀ ਜ਼ਾਤ ਨੇ ਉਹਦੇ ਦਿਲ ਦੇ ਉੱਤੇ ਆਪਣੀ ਨਜ਼ਰ ਕੀਤੀ, ਖੁਦਾ ਦੀ ਜ਼ਾਤ ਨੇ ਉਹਨੂੰ ਤਕਵਾ ਅਤਾ ਕੀਤਾ, ਉਹਦੇ ਅੰਦਰ ਅੱਲਾ ਤਾਲਾ ਦੀ ਤਰਫੋਂ ਰੋਸ਼ਨੀ ਹੈ। ਉਹਦੇ ਦਿਲ ਦੇ ਵਿੱਚੋਂ ਜਿਹੜੇ ਇਰਾਦੇ ਉੱਠਣ ਲੱਗ ਪਏ ਹੁਣ ਉਹ ਪਕੀਜ਼ਾ ਇਰਾਦੇ, ਪਕੀਜ਼ਾ ਖਿਆਲਾਤ, ਮਨ ਸਹੀ ਹੋ ਗਿਆ, ਅੰਦਰ ਰੋਸ਼ਨੀ ਹੋ ਗਈ। ਹੁਣ ਉਹ ਜਿਹੜਾ ਇਰਾਦਾ ਕਰਦਾ ਸੀ ਉਹ ਅੱਲਾ ਤਾਲਾ ਦੇ ਫਜ਼ਲ ਦੇ ਨਾਲ ਪੱਕਾ ਇਰਾਦਾ ਕਰਦਾ ਸੀ।
اللہ تعالیٰ کی ذات میں ہوں اس مقام تے آ کے انہوں ایمان دا نور عطا ہویا کیڑا عطا ہویا دل دا چمکیا اللہ تعالیٰ نے انہوں ایمان دا نور عطا کرتا اور او دا نا ہو گیا مومن او دا کی نا ہو گیا مومن قلوب المومنین نشے اللہ ایک کار اللہ دا نظر آیا کی نظر آیا جی اللہ دا کار نظر آیا اقرار باللسان و تصدیق بال کہ ایک زبان نال اقرار کیتا غور فکر کیتا ڈبیا من چ تے اونوں تصدیق بالقلب کہ اندروں دل جڑا سی جو زبان نال ذکر کر رہا سی دل بھی وہی ذکر کرتا ہویا انہوں پایا یعنی کہ دوئے چیزاں اندر باہر ہو دا ایک ہو گیا ہن ہو گیا مومن ہن مومن اللہ تعالی دی ذات نے کیا کہ الصلاۃ معراج المومن کہ نماز مومنا دی معراج ہن اس مقام تے آ کے جدوں نے ارادت کر لی کی کر لیا ارادت پہلے تے فکر نہ ڈبا نا دل تے پہنچیا ہن دل دے وچوں ارادے اللہ دے حکم دے نال پکے ہونے کیتے ارادے پکے کیتے اور مومن نو اللہ تعالی نے معراج دتا کس طرح دوستو اللہ تعالی دی ذات مومن دے مقام تے انہوں لیا کے ایمان دا نور دے کے انہوں پختگی دے کے ہوں اللہ تعالی دی ذات ہوں دے تے آزمائشاں دے پار پار حضرت علی کرم اللہ وجل کریم کو لایا نا ایک انہوں نے غلام کہ کہندا ہے کہ سرکار منو تسی نا اپنی محبت وچ لے کے بس اپنے نال ہی نال میں تہاڈی غلامی چ رہ کے تہاڈے ہی ہو جانا چاہنا سرکار نے فرمایا بھیلیا اللہ تعالیٰ دے کے دعا کرانگے اللہ تعالیٰ جنت عطا کرے گا تے ٹھیک ہے ساڈی تیرے نال عقیدت جیڑی ہے کافی اے بڑا اوکھا رہا ہے انہیں دو تین واری سرکار نے یہ گل کہی سرکار نے فرمایا اچھا چل پھر تیار رکھا فرمایا جا ہوں اپنے بوئے کھول دے اپنے بوئے باریاں کھول دے گل واسطے کہ ہوں آزمائشاں تے مصیبتاں تیرے گھر آ وڑنیاں کیوں کہ جیڑی پہلا دنیا گندی کٹھی ہوئی ہوں گی نا سارا کچھ ہو جاتا وہ مٹانی ہوں گی پہلا جہاں حساب کتاب ہوں وہ اللہ کی ذات انہوں فارغ کر دیے اور وہ واسطے پھر پریشان ہوتے ہوں اسی ڈاکٹر جہے نے جدو کوئی چیز کھا لی اس وقت دوائی دیں جن باہر کٹ دیں سارا کچھ یعنی کہ وہ آزمائشاں اور پریشانیاں سارے واسطے ایک ایسی دوائی بن کے آدمی کہ سارے اندروں سارا ہر شہ جی پار کر سکتی سوائے اللہ کی یاد تو باقی کچھ نہیں رہتا یعنی تکوا انسان کے اندر جہاں ایمان کے بعد تکوا تکوا وہ پیدا کر دیں یعنی آزمائشاں جڑی تکوا کی اللہ تعالی دی ذات وال پکیاں ہو کے ڈٹے رہنا صرف اللہ دے ہو کے رہ جانا یہ تکوا یعنی وہ پکے ہوں نے یہ آزمائشاں پریشانیاں چ اللہ تعالی دے ارادے ویختا اللہ فرماندا میں تیرے ارادے تو نہ میں تیری شکل ویکھنا تا تیری میں عبادت ویکھنا نہ تیرے عمل ویکھنا اللہ ذات حدیث قدسی فرماندی ہے اے انسان میں تیرے دل تے اودے چ اٹھن والے ارادے نو ویکھ رہا ہوں جدوں اسی وہ ارادے ساڈے اللہ ویکھ رہا ہوں کہ حضرت ابراہیم علیہ السلام تو پانی طرف تر پے نے اللہ نو ارادیاں تے واپس آ لیکن اخیر چھری تک اللہ دی ذات لائی تے آکھیا بھائی ہو گیا تہاڈی قربانی جیڑی سی تسی پیش کیتی اللہ تعالی نے قبول فرما لی کہ اللہ تعالی دی ذات نے انہاں نو شیطان نے بڑے ہیلے چالے کیتے لیکن اللہ تعالی نے انہاں نو کامل پایا تے اللہ تعالی دی ذات نے انہاں نو دنیا دا امام بنا دیا کیوں کہ اللہ دی محبت دے وچ اپنے بیٹے نو پہلے جدائی چ بھی بھیجیا پھر اپنے بیٹے نو قربان بھی کرتا اپنی جان بھی دتی اللہ تعالی دی ذات نے انعام کیتا ہوں اس مقام تے آ کے نا ارادت دے اتے جدوں بندہ کھلو جاندا ہے کہ نہیں بندہ کہندا اللہ ہن میرا ارادہ نہیں جو تم چاہے گا ان شاء اللہ تعالی میں وہ کراں گا جو تم چاہے گا میں کراں گا ہوں اللہ تعالی کہندا اچھا بھائی بندہ پکا ہو گیا ارادے چ آ گیا ہوں یہ ارادہ کر لینا اللہ دے حکم نو کہ جو اللہ دا حکم ہوئے گا میں اس اتے ان شاء اللہ تعالی سب کچھ کراں گا پکا ہو گیا پاویں میری جان چلی جائے مال اولاد عزت کچھ نہ رہے لیکن میں ان شاء اللہ دا حکم پورا کراں گا فصل لے لی ربی کا بس اپنے رب کی نماز ادا کرو اور قربانی دو یعنی کہ اللہ دے حکم نو مومن ہوندا ہے اللہ دے حکم نو من کے تے او دے اتے نماز اپنی قائم کر لے اس حکم دے اتے قائم ہو کے اتوں تک کہ وہ دی گردن بھی کٹ جاندی ہے اپنی جان بھی دے دیندا ہے سب کچھ جو رستے جاندا ہے فارغ کری جاندا ہے اس حالت وچ اللہ تعالی دی ذات اپنے بندیاں نوں دیکھدی ہے کہ کتھوں تک پورے اترتے ہیں اور اللہ تعالی دی ذات فرماندی ہے کہ میں کسے اتے او دی
ਤਾਕਤ ਤੋਂ ਜ਼ਿਆਦਾ ਬੋਝ ਨਹੀਂ ਪਾਉਂਦਾ। ਜਦੋਂ ਅੱਲਾਹ ਤਾਲਾ ਦੀ ਜ਼ਾਤ ਇਹ ਫਰਮਾਉਂਦੀ ਹੈ ਤੇ ਉਹ ਫਿਰ ਵੇਖਦੀ ਹੈ ਅੱਲਾਹ ਤਾਲਾ ਦੀ ਜ਼ਾਤ, ਜਿੰਨੀ ਜਿੰਨੀ ਕਿਸੇ ਦੇ ਵਿੱਚ ਇਸਤਤਾਤ ਕਾਬਲੀਅਤ ਹੁੰਦੀ ਹੈ ਉਹਦੇ ਮੁਤਾਬਕ ਅੱਲਾਹ ਤਾਲਾ ਉਹਦੀਆਂ ਅਜ਼ਮਾਇਸ਼ਾਂ, ਔਰ ਇਸ ਅਜ਼ਮਾਇਸ਼ ਦੇ ਵਿੱਚੋਂ ਜਿੰਨਾ ਕੋਈ ਅੱਲਾਹ ਤਾਲਾ ਕਿਸੇ ਨੂੰ ਜ਼ਿਆਦਾ ਅਜ਼ਮਾਇਸ਼ ਚੋਂ ਪਰੇਸ਼ਾਨੀ ਚੋਂ ਗੁਜ਼ਾਰਦੇ, ਜਿੱਦਾਂ ਕਿ ਹਜ਼ੂਰ ਸੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਕਿ ਤਮਾਮ ਅੰਬੀਆ ਦੇ ਉੱਤੇ ਜਿਹੜੀਆਂ ਅਜ਼ਮਾਇਸ਼ਾਂ ਤੇ ਪਰੇਸ਼ਾਨੀਆਂ ਆਈਆਂ ਨੇ ਉਹ ਮੇਰੇ ਕੱਲੇ ਤੇ, ਸਭ ਨਾਲੋਂ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀਆਂ ਮੈਨੂੰ ਬਰਦਾਸ਼ਤ ਕਰਨੇ ਪਏ ਤੇ ਕਿਉਂ ਕਿ ਹਜ਼ੂਰ ਇਮਾਮ ਉਲ ਅੰਬੀਆ, ਹਜ਼ੂਰ ਸੱਲਾਹੁ ਅਲੈਹਿ ਵਸੱਲਮ ਸਾਰੇ ਨਬੀਆਂ ਦੇ ਸਰਦਾਰ ਨੇ, ਔਰ ਸਰਦਾਰ ਨੂੰ ਫਿਰ ਉਹਨੀ ਪਰੇਸ਼ਾਨੀਆਂ ਇਸ ਮੁਕਾਮ ਦੇ ਉੱਤੇ ਆ ਕੇ, ਮੂਮਿਨ ਦੇ ਮੁਕਾਮ ਦੇ ਉੱਤੇ ਆ ਕੇ ਅਗਰ ਕਿਸੇ ਨੇ ਇਰਾਦਾ ਕਰ ਲਿਆ ਔਰ ਅੱਲਾਹ ਤਾਲਾ ਦੀ ਜ਼ਾਤ ਨੇ ਉਹਨੂੰ ਅਜ਼ਮਾਇਸ਼ ਛੋਟੀ ਦਿੱਤੀ ਹੈ ਤੇ ਇਹ ਅੱਲਾਹ ਜਾਣ ਦੇ ਵਿੱਚ ਤਾਕਤ ਕਿਤੀ ਜਾਂ ਵੱਡੀ ਦਿੱਤੀ ਹੈ, ਉਹਦੇ ਵਿੱਚੋਂ ਫਿਰ ਅੱਲਾਹ ਜੰਤੀ ਵੀ ਉਹਨੂੰ ਦਿੰਦਾ, ਠੀਕ ਹੈ, ਜੰਤੀਆਂ ਚੋਂ ਆਲਾ ਮੁਕਾਮ ਹੀ ਦਿੰਦਾ, ਜਿੰਨੀ ਜਿੰਨੀ ਉਹਦੀ ਅੱਲਾਹ ਤਾਲਾ ਪੁਖਤਗੀ ਪਾਉਂਦਾ ਉਹਦੇ ਮੁਤਾਬਕ ਦਰਜਾ ਬਦਰਜਾ ਅੱਲਾਹ ਤਾਲਾ ਜ਼ਾਤ ਨੇ ਮੁਕਾਮਾਤ ਰੱਖੇ। ਔਰ ਐਸੇ ਹੀ ਲੋਕ ਜਿਹੜੇ ਇਸ ਇਰਾਦਤ ਦੇ ਵਿੱਚ ਅੱਲਾਹ ਤਾਲਾ ਉਹਨਾਂ ਨੂੰ ਅਜ਼ਮਾਇਸ਼ਾਂ ਹੀ ਪਾਉਂਦਾ, ਉਹ ਕਾਰਬੂ ਵਾਲ ਡਾਲ ਦਿੰਦਾ। ਹਜ਼ਰਤ ਅਬੂਬਕਰ ਸਦੀਕ ਰਜ਼ੀ ਅੱਲਾਹ ਅਨਹੁ ਨੇ ਫਰਮਾਇਆ ਮਾਲ ਲਿਆਓ, ਆਪਨੇ ਸਾਰਾ ਘਰ ਦਾ ਸਮਾਨ ਹੀ ਲੈ ਗਿਆ, ਘਰ ਵੀ ਛੱਡ ਗਏ, ਅੱਲਾਹ ਉਹਦੇ ਰਸੂਲ ਦੀ ਯਾਦ ਛੱਡ ਲਿਆ। ਹਜ਼ਰਤ ਉਮਰ ਫਰੂਕ ਰਜ਼ੀ ਅੱਲਾਹ ਅਨਹੁ ਨੂੰ ਕਿਹਾ ਤੁਸੀਂ, ਉਹਨਾਂ ਨੇ ਘਰ ਦਾ ਸਮਾਨ ਲੈ ਕੇ ਮੌਲਾ ਅਲੀ ਸਰਕਾਰ ਨੂੰ ਪੁੱਛਿਆ ਤੁਸੀਂ, ਆਪ ਨੇ ਫਰਮਾਇਆ ਜਾਨ ਜਾਨ ਅੱਲਾਹ ਮਾਲ ਮਾਲ ਅੱਲਾਹ, ਮੈਂ ਜਾਨ ਜਾਨ ਵੀ ਅੱਲਾਹ ਤੇ ਮਾਲ ਮਾਲ ਵੀ ਤੇ ਸਭ ਕੁਛ, ਮੈਂ ਕਿਹਾ ਸਭ ਕੁਛ ਸਾਡਾ ਜਾਨ ਮਾਲ ਸਭ ਤੁਹਾਡਾ। ਫਿਰ ਜੈਸੀ ਜੈਸੀ ਕਿਸੇ ਦੀ ਕੁਰਬਾਨੀ ਸੀ ਉਹਦੇ ਮੁਤਾਬਕ ਉਹਨੂੰ ਅੱਲਾਹ ਤਾਲਾ ਨੇ ਇਨਾ ਮਾਤ ਵੀ ਅਤਾ ਕੀਤੇ। ਉਸ ਮੁਕਾਮ ਦੇ ਉੱਤੇ ਆ ਕੇ ਫਿਰ ਇਹ ਜਿਹੜਾ ਨਾ ਦਿਲ ਦਾ ਜ਼ਿਕਰ, ਇਹ ਇਬਾਦਤ ਜ਼ਿਕਰ ਕੀ ਹੈ, ਇਬਾਦਤ ਅਸਲਾ ਤੋਂ ਮਿਰਾਜੋ, ਇਸ ਇਹਨਾਂ ਅਜ਼ਮਾਇਸ਼ਾਂ ਵਿੱਚੋਂ ਇਹਨਾਂ ਸਖੀਆਂ ਚੋਂ ਇਹਨਾਂ ਪਰੇਸ਼ਾਨੀਆਂ ਚੋਂ ਜਿਨ੍ਹਾਂ ਨੂੰ ਅੱਲਾਹ ਤਾਲਾ ਇਸਤਿਹਕਾਮ ਅਤਾ ਕਰਦਾ ਔਰ ਉਹ ਸਹੀ ਕਾਇਮ ਰਹਿੰਦੇ ਨੇ, ਉਹਨਾਂ ਦੀ ਨਮਾਜ਼ ਟੁੱਟਦੀ ਉਹ ਆਪਣੀ ਨਮਾਜ਼ ਨੂੰ ਤੋੜਦੇ ਨਹੀਂ, ਅੱਲਾਹ ਦੇ ਹੁਕਮ ਦੇ ਉੱਤੋਂ ਸਾਰਾ ਕੁਛ ਵਾਰੀ ਜਾਂਦੇ ਨੇ ਲੇਕਿਨ ਨਮਾਜ਼ ਤੋੜਦੇ ਨਹੀਂ, ਉਹ ਹਰ ਪੈਰ ਦੇ ਉੱਤੇ ਅੱਲਾਹ ਉਹਨਾਂ ਨੂੰ ਬਲੰਦੀਆਂ ਅਤਾ ਕਰਦਾ, ਔਰ ਅਖੀਰ ਐਸੀ ਆਉਂਦੀ ਹੈ ਕਿ ਅੱਲਾਹ ਤਾਲਾ ਉਹਨਾਂ ਨੂੰ ਕਿਸੇ ਮੁਕਾਮ ਤੋਂ ਪਹੁੰਚਾਉਣਾ ਚਾਹੁੰਦਾ। ਉਸ ਮੁਕਾਮ ਤੇ ਜਦੋਂ ਪਹੁੰਚਾਉਣ ਦਾ ਵਕਤ ਆਉਂਦਾ, ਉਸ ਤਕਵਾ ਉਹਨਾਂ ਦਾ ਅੱਲਾਹ ਉੱਤੇ ਕਾਇਮ ਰਹਿਣ ਦਾ ਔਰ ਕੁਰਬਾਨੀਆਂ ਕਰੀ ਜਾਣ ਦਾ ਵਨ ਹਰ ਵਾਲਾ ਜਿਹੜਾ ਜਜ਼ਬਾ ਹੈ, ਉਹ ਇੱਥੋਂ ਤੱਕ ਉਹਨਾਂ ਦੀ ਨਮਾਜ਼ ਕਾਇਮ ਹੁੰਦੀ ਹੈ ਕਿ ਫਿਰ ਅੱਲਾਹ ਤਾਲਾ ਉਹਨਾਂ ਨੂੰ ਕਿਸੇ ਨਾ ਕਿਸੇ ਦਰਜੇ ਤੇ ਲਿਆਉਂਦਾ। ਔਰ ਐਸੇ ਲੋਕ ਇਹ ਦਿਲ ਦਾ ਜ਼ਿਕਰ ਸੀ ਜਿਹੜਾ ਇਰਾਦਤ, ਇਸ ਤੋਂ ਬਾਅਦ ਆਉਂਦਾ ਤੀਸਰੇ ਨੰਬਰ ਦਾ ਜ਼ਿਕਰ, ਇਹ ਬੁਲੰਦੀ ਹੋ ਰਹੀ ਕਿ ਪਹਿਲੇ ਆਦਤ ਫਿਰ ਇਰਾਦਤ, ਇਰਾਦਤ ਵਿੱਚ ਅਜ਼ਮਾਇਸ਼ਾਂ ਚੋਂ ਗੁਜ਼ਰ ਕੇ ਹੁਣ ਅੱਲਾਹ ਤਾਲਾ ਉਹਨੂੰ ਉਸ ਤੋਂ ਅਗਲੀ ਮੰਜ਼ਿਲ ਦੇ ਉੱਤੇ, ਜਦੋਂ ਅਜ਼ਮਾਇਸ਼ਾਂ ਨੇ ਪਾਇਆ ਪੂਰਾ ਤੇ ਉਸ ਤੋਂ ਅਗਲੀ ਮੰਜ਼ਿਲ ਦੇ ਉੱਤੇ ਅੱਲਾਹ ਤਾਲਾ ਉਹਨੂੰ ਕਿੱਥੇ ਖੜਨਾ ਚਾਹ ਰਿਹਾ, ਉਹ ਇਹ ਰੂਹ ਦਾ ਜ਼ਿਕਰ। ਕੌਣ ਹੈ ਰੂਹ ਦਾ ਜ਼ਿਕਰ? ਰੂਹ ਦਾ ਜ਼ਿਕਰ ਇਬਾਦਤ, ਰੂਹ ਦਾ ਜ਼ਿਕਰ ਕੀ ਇਬਾਦਤ, ਇਹ ਉਹ ਇਬਾਦਤ ਹੈ ਕਿ ਜਿਹਦੇ ਵਿੱਚ ਫਿਰ ਹੁਣ ਜ਼ਬਾਨ ਨਾ ਹਿੱਲੇ, ਹੋਠ ਨਾ ਫੜਕਣ, ਅਸਲ ਨਮਾਜ਼ੀ ਸਹੀਓ ਅਲ ਅੰਬੀਆ ਵਲ ਔਲੀਆ ਯੁਸੱਲੂਨਾ ਦਾਇਮੂਨ। ਹਜ਼ੂਰ ਨੇ ਫਰਮਾਇਆ ਕਿ ਅੰਬੀਆ ਔਰ ਔਲੀਆ ਹਮਾ ਵਕਤ ਦਾਇਮੂਨ ਹਰ ਵੇਲੇ ਨਮਾਜ਼ ਦੇ ਵਿੱਚ ਰਹਿੰਦੇ ਨੇ। ਕਿ ਕਿਹੜੀ ਨਮਾਜ਼? ਨਮਾਜ਼ ਜ਼ਬਾਨ ਨਾ ਹਿੱਲੇ, ਹੋਠ ਨਾ ਫੜਕਣ, ਖਾਸ ਨਮਾਜ਼ੀ ਸਹੀਓ ਕਿ ਉਹਨਾਂ ਦੇ ਜ਼ਿਕਰ, ਦਿਲ ਦੇ ਜ਼ਿਕਰ ਨੂੰ, ਉਸ ਪੁਖਤਗੀ ਨੂੰ, ਉਸ ਇਰਾਦਤ ਨੂੰ ਅਜ਼ਮਾਇਸ਼ਾਂ ਚੋਂ ਇਸ ਹੱਦ ਤੱਕ ਅੱਲਾਹ ਦੀ ਜ਼ਾਤ ਅੱਗੇ ਲੈ ਜਾਂਦੀ ਹੈ ਕਿ ਉਹ ਮੁਕਾਮ ਆਉਂਦਾ ਜਿੱਥੇ ਜਾ ਕੇ ਇਨਸਾਨ ਦੀ ਫਿਰ ਜ਼ਬਾਨ ਫਸ ਕਰੂਨੀ ਅਸ ਕਰੂਨ ਦੀ ਸੂਰਤ ਹੈ ਕਿ ਇੱਥੋਂ ਤੱਕ ਜਿਹੜਾ ਸੀ ਨਾ, ਇਸ ਤੋਂ ਪਿੱਛੇ ਤੱਕ ਇਨਸਾਨ ਨੇ ਇਰਾਦਤ ਦੇ ਨਾਲ ਜ਼ਿਕਰ ਕੀਤਾ ਕਿ ਅੱਲਾਹ ਫਰਮਾਉਂਦਾ ਤੁਸੀਂ ਮੇਰਾ ਜ਼ਿਕਰ ਕਰੋ ਤੇ ਮੈਂ, ਫਿਰ ਉਹ ਇਨਸਾਨ ਦਾ ਜਿਸਮ ਜਿਹੜਾ ਹੁੰਦਾ ਖੁਦ ਬਹੁਤ ਹੀ ਅੱਲਾਹ ਦੇ ਜ਼ਿਕਰ ਵਿੱਚ ਲੱਗ ਜਾਂਦਾ, ਯਾਨੀ ਉਹ ਨਾ ਕਿਸੇ ਨੂੰ ਪਤਾ ਲੱਗਦਾ, ਇਹ ਨਹੀਂ ਕਿ ਕੋਈ ਆਵਾਜ਼ ਆ ਰਹੀ ਨਹੀਂ ਜਿਸਮ ਜੋ ਕੁਛ ਨਹੀਂ, ਉਹ ਕਿਸੇ ਨੂੰ ਪਤਾ ਹੁੰਦਾ ਇੱਥੋਂ ਤੱਕ ਕਿ ਸਰਕਾਰ ਫਰਮਾਉਂਦੇ ਨੇ ਹਦੀਸ ਸ਼ਰੀਫ ਹੈ ਕਿ ਜਿਹੜੇ ਨਾਮਾ ਇਮਾਨ ਲਿਖਣ ਵਾਲੇ ਫਰਿਸ਼ਤੇ ਨੇ ਨਾ, ਉਹ ਵੀ ਜਿਹੜਾ ਖਫੀ ਜ਼ਿਕਰ ਹੈ ਨਾ ਉਹਨੂੰ ਉਹ ਵੀ ਨਹੀਂ ਨੋਟ ਕਰ ਸਕਦੇ, ਔਰ ਕਿਆਮਤ ਵਾਲੇ ਦਿਨ ਉਹ ਜਦੋਂ ਖਫੀ ਜ਼ਿਕਰ ਦਾ ਖਜ਼ਾਨਾ ਲਿਆਂਦਾ ਜਾਏਗਾ ਨਾ, ਤੇ ਉਹ ਵੀ ਜਿਹੜੇ ਨਾਮਾ ਇਮਾਨ ਲਿਖਣ ਵਾਲੇ ਨੂੰ ਕਹਿਣਗੇ ਸਾਡੇ ਚ ਤਾਂ ਕੋਈ ਨਹੀਂ ਇੱਥੇਗਾ, ਅੱਲਾਹ ਫਰਮਾਏਗਾ ਖਫੀ ਜ਼ਿਕਰ ਸੀ, ਖੁਫੀਆ ਸੀ, ਇਹਨੂੰ ਮੈਂ ਜਾਣਨਾ ਸਾਂ ਜਾਂ ਮੇਰਾ ਬੰਦਾ ਜਾਣ ਸੀ। ਇਹ ਹੈ ਰੂਹ ਦਾ ਜ਼ਿਕਰ। ਕਿਹੜਾ ਜ਼ਿਕਰ? ਰੂਹ ਦਾ ਜ਼ਿਕਰ। ਰੂਹ ਦਾ ਜ਼ਿਕਰ ਜਿਹੜਾ ਇਹ ਅੱਲਾਹ ਤਾਲਾ ਦੀ ਤਰਫੋਂ ਅਤਾ ਸ਼ੁਦਾ ਇਬਾਦਤ ਹੈ, ਇਹ ਉਹ ਇਬਾਦਤ ਹੈ ਜਿਹੜੀ ਫਸ ਕਰੂਨੀ ਕਰਦਿਆਂ ਕਰਦਿਆਂ ਇਨਸਾਨ ਉਸ ਮੁਕਾਮ ਤੇ ਆਇਆ ਕਿ ਦਿਲ ਦਾ ਜ਼ਿਕਰ ਕਰਕੇ ਇਮਾਨ ਵਾਲਿਆਂ ਦੀ ਜਿਹੜੀ ਨਮਾਜ਼ ਸੀ ਉਹ ਨਮਾਜ਼ ਵਧਿਆ ਵਧਿਆ ਤਕਵੇ ਦੇ ਉਸ ਮੁਕਾਮ ਤੇ ਆਈ ਕਿ ਅੱਲਾਹ ਤਾਲਾ ਦੀ ਜ਼ਾਤ ਨੇ ਉਹਨਾਂ ਨੂੰ ਆਪਣੀ ਹਦਾਇਤ ਅਤਾ ਕੀਤੀ। ਉਹਦਾ ਦਿਲ ਮੁਤਕੀ ਤੇ ਮੁਤਕੀਆਂ ਵਾਸਤੇ ਅੱਲਾਹ ਤਾਲਾ ਦੀ ਹਦਾਇਤ ਉਹ ਜਦੋਂ ਦਿੱਤੀ ਤੇ ਉਹ ਹੈ ਅਲੰਬੀਆ ਵਲ ਔਲੀਆ,
ٹھیک ہے یسلونا دائمون کہ دائمون ہر ویلے وہ نماز نے وہ ہے کہ ہوں خود بہت زبان نہ ہلے ہوٹ نہ پڑکن خاص نمازی یعنی انہوں نے روح کا ذکر ادا کرتا گیا ہوں انہوں کا اٹھنا عبادت بہنا عبادت چلنا عبادت حضور صلی اللہ علیہ وسلم فرماتے ہیں کہ میرا سونا میرا جاگنا میرا اٹھنا میرا بیٹھنا میرا چلنا میرا پھرنا میرا کھانا میرا پینا سب کچھ عبادت اللہ کے حکم سے میں اپنی مرضی سے انہوں نے جسم نو اللہ تعالی خود لے لینا ہوں اپنے ذکر واسطے اللہ نے پسند کر لیا اور جسم انہوں کا ہوں اور ہوں خود خدا انہوں تو آپ ہر کام لے رہا ہوں انہوں نے اللہ تعالیٰ کا امر آ جا وہ اپنی مرضی نال کچھ نہیں کر سکتے انہوں نے صاحب امر کہہ دیا جنہوں کے اللہ کا حکم آ جا کہ انہوں کے جسم نال اللہ تعالیٰ کی ذات خود اپنے کام لینی ہے انہوں نے اکھان اللہ کی ذات فرما دی میری اکھان بن جاتی ہے زبان میری وہ ہر چیز کہ وہ ہوں ہر ویلے اللہ کے ذکر نے ایسے بندے جہے ہوں انہوں کا ہر ساہ جہا ہوں وہ ساہ جا اللہ کا ذکر نکلتا نا اللہ وہ ایک نایاب قسم کا موتی بن جاتا ہے جہاں اللہ تعالیٰ کی ذات جی انعام کی صورت فرمانی ہے ہوں اس مقام کے اتنے جتنے اپنا کوشش والا مجاہدہ ختم ہو گیا ہوں مشاہدے انہوں کا ذکر شروع ہوا وہ کوشش کے نال انہیں جو کرنا سی وہ اللہ تعالیٰ نے جو انہوں نے تفیق کی سی انہوں نے کیا ہوں اللہ تعالیٰ نے اپنی طرف انہوں نے ذکر ادا کرتا انہ نہ ہم نظر نزدیک بھائی نہ حضون قرآن پاک فرمایا بے شک ہم نے ذکر نازل کیا اور ہم اس کے محافظ ہیں یعنی وہ بندہ ہوں اللہ کی حفاظت چ آ گیا کہ خدا نے وہ فاس قرونی قبول کر کے آس قرکم اپنا ذکر انہوں دیتا ہے ہوں وہ چلتا ہے تو اللہ کی مرضی نہ طریقت مصطفیٰ ہے تو حکم اللہ کا وہ چلتا ہے بہندا اٹھتا سب کچھ ہر چیز جہی ہوں وہ اپنی نہیں رہی وہ اگر طریقت مصطفیٰ سنت مصطفیٰ ویکھنی ہے تو وہ زندگی چ ویکو اصل حضور کا غلام اور حکمیں خدا ہے طریقت مصطفیٰ لا الہ الا اللہ محمد رسول اللہ دا پورا انہوں فیض آ گیا اللہ تعالیٰ دے امر دا بھی اور اللہ تعالیٰ دا نورانی فیض نال حضور دی ذات پاک دی رسالت دا بھی پورا آ گیا طریقت بھی مل گئی انہوں اللہ تعالیٰ دی توحید مل گئی یعنی توحید اور رسالت دے فیض دے کول آ گئے ہوں اس مقام والے جڑے انہوں نے کیا گیا بھی جہے روح دے مقام تے آدھے مقام روح دا ذکر جنہاں کول آندا وہ ذکر عبادت وہ کی عبادت عبادت پہلا سی عادت دوسرا عبادت تیسرا عبادت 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 والے جو کون ہیں انبیاء ول اولیاء یسلون دائمون یہ انبیاء اور اولیاء نے جڑے یہ وہ نے جڑے اپنی مرضی نال نہیں خاتم و نبیین تے حضور دی ذات پاک نبوت مکمل ہو گئی ہن حضور دے غلاماں وچوں اگے جڑے نو کون نے اولیاء کامل او اللہ تے رسول دے حکم تو بغیر بول دے نہیں نا کچھ کردے نہیں جو حکم ہوندا تے تابع ہوندے نے قران پاک وچ اللہ تعالی نے انہاں نوں دتی کہ یا ای اللہ جن آمنو اطیع اللہ و اطیع رسول و اولو الامر منکم اطاعت کرو اللہ کی اس کے و اولو الامر منکم اور اہل منکم جو تم میں سے وہ بڑا ایک مشہور ساڈے دیکھو نا بزرگاں دی جڑی ہے وہ نا لیا جا ایک واقعہ بیان کیا جا بافری سرکار کا کہ ایک بندہ بیٹھا ہوا سی دریا کے کنارے وہ تیرنا نہیں سی جان کا وہ دریا دنیا نا یعنی کہ ساری عمر انہیں گفلت گزار چڑی نہ پتا لگا اخیر جب دنیا جان لگا لوئے لوئے بھر لیا گڑیے جی تو پڑھنا پڑھنا ہے شام پی میری شام محمد گھر جانے نے ڈرنا انہیں آخیا ہوئے میں تو کیتا ہی کوئی نہیں وہ بیٹھا سی کنارے آیا جہاں کوئی آئے ٹور جی وہ اپنے اپنے لوگ جن جو گیا سن آخر ایک بزرگ آئے شام ویلا ہو رہا سی تو انہیں آخیا بابا جی انہیں کہا ہاں جی انہیں کہا میں تو پلے کو نہیں نام نو تیرنا آتا تو نام نو کوئی جی تو مہربانی مینو ذرا لے جاؤ باہر انہیں کہا اچھا اللہ والے جہاں میں دل نہیں توڑ دے کسی کا انہیں کہا لے بابا بہلی انہیں کہا سر میرا پلو پچھوں پھڑ لا بابا فرید سرکار نے کیا پھڑ لا وہ جن دریا فڑے باب فرید سرکار فرماندے لے ہوں پڑھی جا کہندا جی کی کہندا پڑھ حق فرید انہوں پار لگنا سی جڑا ہوندا ہے اندھا کے جانا ڈوبتے کو تنکے کا سہارا بھوکا کی اگے دو روٹیاں ہونی چاہیے ہوں گل پیچھے کر لے تو وہ انہیں پڑھ لیا جب بندہ سوکھا ہو جاتا نا پھر بھی آکڑنا پڑنا شروع کر دیا تے او اگے جا کے جو اد لنگ گئے نا انہوں نے دیکھا باپ بھی کوئی ذکر کرتے
ਉਹਨੇ ਗਾਹ ਗਿਆ ਜੀ ਕਰਕੇ ਵੇਖਿਆ ਨਾ ਬਾਬੇ ਹੋਰ ਕੀ ਜ਼ਿਕਰ ਕਰਦੇ ਨੇ ਫੇਰ ਬਾਬੇ ਹੋਰ ਕਹਿੰਦੇ ਹੱਕ ਅੱਲਾ ਹੱਕ ਅੱਲਾ ਹੱਕ ਅੱਲਾ ਹੱਕ ਅੱਲਾ ਬਾਬਾ ਕਰੇ ਹੱਕ ਅੱਲਾ ਹੱਕ ਅੱਲਾ ਤੇ ਮੈਨੂੰ ਕਹਿੰਦਾ ਪਿਆ ਹੱਕ ਫਰੀਦ ਹੱਕ ਫਰੀਦ ਹੱਕ ਫਰੀਦ ਉਹ ਮੈਨੂੰ ਆਪਣੇ ਜ਼ਿਕਰ ਤੇ ਲਾਜਦਾ ਤੇ ਆਪ ਅੱਲਾ ਦੇ ਜ਼ਿਕਰ ਚ ਲੱਗਾ ਤੇ ਹਾਲੀ ਸੋਚਿਆ ਹੀ ਇਹਦੇ ਗੋਤੇ ਖਾਣੇ ਸ਼ੁਰੂ ਕਰਦੇ ਬਾਬੇ ਹੋਰਾਂ ਵੇਖਿਆ ਮੈਂ ਕਿਹਾ ਘੋੜੇ ਦਾ ਪੁੱਤਰਾ ਪਹਿਲੇ ਤੂੰ ਹੱਕ ਫਰੀਦ ਦੀ ਮੰਜ਼ਿਲ ਤੇ ਪੂਰੀ ਕਰ ਲੈ ਸੁਨਾ ਫਿਰ ਸ਼ੈਖ ਤੂੰ ਯਾਨੀ ਉਲੋ ਲੰਬਰ ਦੀ ਇਤਾਤ ਤੇ ਕਰ ਲੈ ਜਦੋਂ ਉਲੋ ਲੰਬਰ ਦੀ ਇਤਾਤ ਕਰ ਲਏਗਾ ਫਿਰ ਆਤੀ ਔਰ ਰਸੂਲ ਤੇ ਤੈਨੂੰ ਰਾਜ ਖੁੱਲੇਗਾ ਤੇਰਾ ਫਨਾ ਫਿਰ ਰਸੂਲ ਹੋਏਗਾ ਔਰ ਫਨਾ ਫਿਰ ਰਸੂਲ ਤੋਂ ਅੱਗੇ ਜਦੋਂ ਆਏਗਾ ਫਿਰ ਫਨਾ ਫਿਲਾ ਆਏਗਾ ਫਨਾ ਫਿਲਾ ਦੀ ਮੰਜ਼ਿਲ ਜਿਹੜੀ ਉਹ ਹੱਕ ਅੱਲਾ ਹੱਕ ਅੱਲਾ ਤੂੰ ਹਾਲੀ ਤੁਰਿਆ ਪਹਿਲੇ ਦਿਨ ਦੇ ਮੰਜ਼ਿਲ ਜਿਹੜੀ ਉਹ ਸਭ ਨੂੰ ਅਗਲੀ ਪਿਆ ਫੜਨਾ ਇਹ ਸੀੜੀਆਂ ਨੇ ਜਿਹੜੀਆਂ ਕੁਰਾਨ ਚੱਲਣ ਆਤੀ ਉੱਲਾ ਉਹ ਬਾਬਾ ਫਰੀਦ ਸਨ ਆਤੀ ਉੱਲਾ ਦੇ ਵਾਤੀ ਔਰ ਰਸੂਲ ਵੀ ਬਾਬਾ ਫਰੀਦ ਸਨ ਤੇ ਜਿਹੜੇ ਫਨਾ ਫਿਰ ਰਸੂਲ ਤੇ ਫਨਾ ਫਿਲਾ ਦੀ ਮੰਜ਼ਿਲ ਪਾ ਚੁੱਕੇ ਸਨ ਉਲੋਲ ਅਮਰ ਅਹਿਲੇ ਅਮਰ ਦੀ ਜਦੋਂ ਤਾਲ ਕੀਤੀ ਤੇ ਉਹ ਦੋਵਾਂ ਦੀ ਇਤਾਤ ਨਹੀਂ ਤੁਸੀਂ ਉਹਦੀ ਇਤਾਤ ਚ ਆਏ ਤਿੰਨਾਂ ਵਿੱਚ ਆ ਗਏ ਤੇ ਬਾਪ ਉਹ ਜਿਹੜਾ ਪਿੱਛੇ ਸੀ ਉਹਨੂੰ ਕਿਹਾ ਸੀ ਤੂੰ ਉਲੋਲ ਅਮਰ ਦੀ ਇਤਾਤ ਕਰ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਅੱਲਾਹ ਤਾਲਾ ਨੇ ਆਪਣੇ ਅਮਰ ਦੇ ਨਾਲ ਜ਼ਿੰਦਗੀ ਦਿੱਤੀ ਕਿਹਦੇ ਨਾਲ ਦਿੱਤੀ ਹੈ ਜਿਹੜੀ ਉਹਨਾਂ ਨੂੰ ਪਹਿਲੀ ਦਿੱਤੀ ਸੀ ਨਫਸ ਦੀ ਜ਼ਿੰਦਗੀ ਉਹ ਜਦੋਂ ਪਹੁੰਚੇ ਨਾ ਦਿਲ ਤੋਂ ਅੱਗੇ ਰੂਹ ਤੱਕ ਉਹ ਜਦ ਰੂਹ ਤੇ ਆਏ ਤੇ ਮੂੰਹ ਤੂੰ ਕਬਲ ਆਂਦਾ ਮੂੰਹ ਤੂੰ ਮਰ ਗਏ ਮਰਨ ਤੋਂ ਅੱਗੇ ਮਰ ਗਏ ਬਾਹੂ ਤੇ ਤਾਂ ਮਤਲਬ ਨੂੰ ਪਾਇਆ ਜਦੋਂ ਉਹ ਮਰ ਗਏ ਫਿਰ ਅੱਲਾ ਨੇ ਜਿਹੜੀ ਉਹਨਾਂ ਨੂੰ ਜ਼ਿੰਦਗੀ ਦਿੱਤੀ ਫਿਰ ਅੱਲਾ ਤਾਲਾ ਨੇ ਉਹਨਾਂ ਨੂੰ ਬਕਾ ਵਾਲੀ ਜ਼ਿੰਦਗੀ ਦਿੱਤੀ ਕਿ ਹੁਣ ਜਿਹਨੂੰ ਮੌਤ ਬਈ ਕੁੱਲੋ ਨਫਸ ਦਾ ਕਦਮ ਮੌਤ ਤਮਾਮ ਨਫਸਾਂ ਨੂੰ ਮੌਤ ਹੈ ਤੇ ਨਫਸ ਨੂੰ ਇੱਕ ਵਾਰੀ ਮੌਤ ਹੈ ਜਦੋਂ ਇੱਕ ਵਾਰੀ ਮੌਤ ਆ ਗਈ ਤੇ ਉਹਦੇ ਬਾਅਦ ਹਕੀਕੀ ਜ਼ਿੰਦਗੀ ਹੈ ਅੱਲਾ ਵਾਲੇ ਮਰਦੇ ਨਾ ਹੀ ਕਰਦੇ ਅੱਲਾ ਵਾਲੇ ਕਰਦੇ ਕਰਦੇ ਪੜਦਾ ਪੋਸ਼ੀ ਕਿ ਅੱਲਾ ਵਾਲੇ ਮਰਦੇ ਨਹੀਂ ਬਲਕਿ ਉਹ ਕੀ ਕਰਦੇ ਨੇ ਪੜਦਾ ਪੋਸ਼ੀ ਕਰਦੇ ਨੇ ਅੱਲਾ ਇਨਾ ਔਲੀਆ ਅੱਲਾ ਲਾ ਯਮੂਤੂ ਨਾ ਬਲ ਯੰਤਾਲਿਬੂਨ ਮਿਨਤ ਦਾਰੇ ਇਲਦਾਰ ਬੇਸ਼ੱਕ ਅੱਲਾ ਕੇ ਵਲੀਓਂ ਕੋ ਮੌਤ ਨਹੀਂ ਆਤੀ ਬਲਕਿ ਵੋ ਇੱਕ ਜਹਾਂ ਸੇ ਦੂਸਰੇ ਜਹਾਂ ਮੇ ਇੰਤਕਾਲ ਕਰਤੇ ਮੁੰਤਕਿਲ ਹੋ ਜਾਤੇ ਕਿਉਂ ਨਹੀਂ ਆਉਂਦੀ ਕਿ ਮਰਨ ਤੋਂ ਅੱਗੇ ਤਾਂ ਮਰ ਗਏ ਨਫਸ ਨੂੰ ਇੱਕ ਵਾਰੀ ਮੌਤ ਹੈ ਉਹਦੇ ਬਾਅਦ ਉਹਨਾਂ ਨੇ ਪੜਦਾ ਕੁਛ ਉਹ ਦੁਨੀਆਂ ਤੋਂ ਪੜਦਾ ਕੁਛ ਹੀ ਕਰਦੇ ਬੁੱਲੇ ਸ਼ਾਹ ਸਮਰਨਾ ਨਹੀਂ ਗੌਰ ਪਿਆਈ ਕੋਈ ਹੋਰ ਉਹ ਉਹਨਾਂ ਦੀ ਪੜਦਾ ਪੋਸ਼ੀ ਹੈ ਹੁਣ ਉਹਨਾਂ ਨੂੰ ਜਿਹੜੀ ਜ਼ਿੰਦਗੀ ਮਿਲੀ ਹੈ ਨਾ ਇਹ ਮਕਾਮੇ ਰੂਹ ਤੇ ਆ ਇਹ ਉਹਨਾਂ ਦੀ ਇਬਾਦਤ ਯਾਨੀ ਕਿ ਉਹਨਾਂ ਦਾ ਉੱਠਣਾ ਬੈਠਣਾ ਚੱਲਣਾ ਫਿਰਨਾ ਸਭ ਕੁਛ ਇਬਾਦਤ ਹੋ ਗਿਆ ਕਿਹੜਾ ਫਾਜ਼ ਕਰੂ ਨਹੀਂ ਉਹਨਾਂ ਉਹ ਜ਼ਿਕਰ ਕੀਤਾ ਅੱਜ ਕਰ ਕੌਮ ਅੱਲਾਹ ਤਾਲਾ ਨੇ ਉਹਨਾਂ ਦੇ ਉਸ ਮੁਜਾਹਦੇ ਨੂੰ ਕੋਸ਼ਿਸ਼ ਨੂੰ ਉਸ ਜਿਹੜੀ ਉਹਨਾਂ ਨੇ ਮੰਜ਼ਲ ਇੱਥੋਂ ਤੱਕ ਅਜ਼ਮਾਇਸ਼ਾਂ ਦੀ ਕੱਟੀ ਔਰ ਇੱਥੋਂ ਤੱਕ ਪਹੁੰਚੇ ਜਦੋਂ ਅੱਲਾਹ ਨੇ ਉਹਨਾਂ ਨੂੰ ਆਪਣੇ ਮੁਸ਼ਾਹਦੇ ਦੌਰਾਨ ਜ਼ਿੰਦਗੀ ਦੇ ਦਿੱਤੀ ਔਰ ਮੁਜਾਹਦੇ ਦੀ ਮਿਰਾਸ਼ ਜਿਹੜੀ ਹੁੰਦੀ ਹੈ ਜਿਹੜਾ ਉਹਦਾ ਬਦਲਾ ਹੁੰਦਾ ਉਹ ਮੁਸ਼ਾਹਦਾ ਹੁੰਦਾ ਮੁਸ਼ਾਹਦੇ ਉੱਤੇ ਆ ਕੇ ਬੰਦੇ ਦੀ ਜ਼ੁਬਾਨ ਬੰਦ ਹੋ ਜਾਂਦੀ ਅੱਖਾਂ ਫਿਰ ਅੱਖਾਂ ਦੇ ਨਾਲ ਅੱਲਾਹ ਦੇ ਰਾਹ ਦੇਖਦਾ ਤੇ ਖਾਮੋਸ਼ ਹੋ ਜਾਂਦਾ ਫਿਰ ਉਹਨਾਂ ਫਕਜ਼ਾਦਾ ਨੂੰ ਖਾਮੋਸ਼ ਰੱਖਦਾ ਠੀਕ ਹੈ ਹੁਣ ਇਹ ਜ਼ਿਕਰ ਸੀ ਜਿਹੜਾ ਇਹ ਕੀ ਸੀ ਹੁਣ ਨਮਾਜ਼ ਤੁਹਾਡੀ ਬੁਲੰਦੀ ਕਰਦਿਆਂ ਕਰਦਿਆਂ ਕਿੱਥੇ ਪਹੁੰਚ ਗਈ ਇਬਾਦਤ ਉਹ ਇਬਾਦਤ ਜਿਹੜੀ ਅੱਲਾਹ ਤਾਲਾ ਦੇ ਐਨ ਹੁਕਮ ਦੇ ਮੁਤਾਬਕ ਹੋ ਰਹੀ ਹੈ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਕੱਖ ਨਹੀਂ ਕਰ ਰਹੇ ਜੋ ਅੱਲਾਹ ਤੇ ਰਸੂਲ ਦਾ ਹੁਕਮ ਉਹਦੇ ਮੁਤਾਬਕ ਹੋ ਰਿਹਾ ਹੁਣ ਇੱਥੇ ਦੋਸਤੋ ਇਹ ਜਿਹੜਾ ਨਾ ਇਹ ਅੰਬੀਆ ਔਰ ਔਲੀਆ ਦੀ ਮੰਜ਼ਿਲ ਹੈ ਹੁਣ ਅੰਬੀਆ ਤੇ ਤਕਨੀਕ ਪਾ ਚੁੱਕੇ ਔਲੀਆ ਵਾਸਤੇ ਜਿਹੜਾ ਸਿਲਸਿਲਾ ਉਹਦੇ ਚ ਕੀ ਹੈ ਔਲੀਆ ਦਾ ਇੱਥੇ ਫਿਰ ਇਮਤਿਹਾਨ ਹੁੰਦਾ ਪਹਿਲੇ ਇਮਤਿਹਾਨ ਗਿਆ ਕਿ ਉਹ ਪਾਸ ਹੋਏ ਇੱਥੇ ਪਹੁੰਚੇ ਸੁਲਤਾਨ ਸਾਹਿਬ ਫਰਮਾਏ ਨਾ ਮੈਂ ਸੁਨੀ ਨਾ ਮੈਂ ਸ਼ੀਆ ਇਹਨਾਂ ਕੋਲੋਂ ਦਿਲ ਸੜਿਆ ਹੋ ਮੁੱਕ ਕੇ ਖੁਸ਼ਕੀ ਪੈਂਦੇ ਜਦੋਂ ਦਰਿਆ ਵਹਦਤ ਦੇ ਵਿੱਚ ਇਹ ਦਰਿਆ ਵਹਦਤ ਦੇ ਇਨਸਾਨ ਦਾ ਦਿਲ ਇਹਦੇ ਵਿੱਚ ਵੜਿਆ ਇਹਦੇ ਚ ਮੰਜ਼ਲ ਪਾਈ ਤੇ ਆਲਮੇ ਰਵਾਹ ਦਾ ਜਹਾਨ ਪਾਇਆ ਤੇ ਕਹਿੰਦੇ ਨੇ ਕਿ ਆਲਮੇ ਉਹਦੇ ਵਿੱਚ ਦਰਿਆ ਵਹਦਤ ਵਿੱਚ ਵੜਿਆ ਹੋਊ ਇੱਕ ਮਨ ਠਾਰੇ ਤਰ ਤਰ ਹਾਰੇ ਤੇ ਕੋਈ ਕਿਨਾਰੇ ਚੜਿਆ ਹੋ ਸਹੀ ਸਲਾਮਤ ਚੜ ਤੋੜ ਕੇ ਬਾਹੂ ਜਿਹਨਾਂ ਮੁਰਸ਼ਦ ਵਾਲੜ ਹੁਣ ਇਸ ਮੁਕਾਮ ਦੇ ਉੱਤੇ ਆ ਕੇ ਜਿੱਥੇ ਇਹ ਉਹਨੂੰ ਮੁਕਾਮ ਮਿਲ ਚੁੱਕਿਆ ਆਲਮੇ ਰਵਾਹ ਦੇ ਵਿੱਚ ਦਾਖਲ ਹੋ ਚੁੱਕਿਆ ਇੱਥੇ ਆ ਕੇ ਹੁਣ ਫਿਰ ਅਜ਼ਮਾਇਸ਼ ਹਜ਼ਰਤ ਇਬਰਾਹਿਮ ਅਲੈਹਿਸ ਸਲਾਮ ਨਬੀ ਸਨ ਹਜ਼ਰਤ ਇਬਰਾਹਿਮ ਅਲੈਹਿਸ ਸਲਾਮ ਨਬੀ ਸਨ ਲੇਕਿਨ ਅਜ਼ਮਾਇਸ਼ ਆ ਗਈ ਹਜ਼ਰਤ ਇਮਾਮ ਹੁਸੈਨ ਅਲੈਹਿਸ ਸਲਾਮ ਪਦੈਸ਼ੀ ਹੱਕ ਦੇ ਇਮਾਮ ਸਨ ਹਜ਼ੂਰ ਸੱਲਾਹੁ ਅਲੈਹਿ ਵਸੱਲਮ ਪਦੈਸ਼ੀ ਨਬੀ ਸਨ ਅਜ਼ਲ ਤੋਂ ਨਬੀ ਸਨ ਲੇਕਿਨ ਜਦੋਂ ਅੱਲਾਹ ਤਾਲਾ ਦੀ ਦਾਤ ਉਹਨਾਂ ਦੇ ਮਕਾਮ ਨੂੰ ਜ਼ਾਹਿਰ ਕਰਨਾ ਚਾਹੁੰਦੀ ਹੈ ਤੇ ਫਿਰ ਉਹਨਾਂ ਨੂੰ ਅਜ਼ਮਾਇਸ਼ ਨੂੰ ਗੁਜ਼ਾਰ ਹਜ਼ਰਤ ਇਬਰਾਹਿਮ ਅਲੈਹਿਸਲਾਮ
ਜਦੋਂ ਅਜ਼ਮਾਇਸ਼ ਪੂਰੇ ਉਤਰੇ, ਅੱਲਾਹ ਤਾਲਾ ਨੇ ਜਾਨ ਦਾ ਔਲਾਦ ਦਾ ਸਾਰੇ ਅਜ਼ਮਾਇਸ਼ਾਂ ਜਦੋਂ ਪੂਰਾ ਪਾਇਆ ਤੇ ਅੱਲਾਹ ਤਾਲਾ ਦੀ ਜ਼ਾਤ ਨੇ ਉਹਨਾਂ ਨੂੰ ਕੀ ਅਤਾ ਕੀਤਾ, ਹਮਨੇ ਆਪਕੋ ਦੁਨੀਆ ਕੀ ਇਮਾਮਤ ਅਤਾ ਕਰ ਦੀ, ਦੁਨੀਆ ਕੀ ਇਮਾਮਤ. ਆਪਨੇ ਫਰਮਾਇਆ ਕਿ ਅੱਲਾਹ ਇਹ ਮੇਰੀ ਔਲਾਦ ਦੇ ਵਿੱਚ ਹੀ ਹੋਣੀ ਚਾਹੀਦੀ. ਆਪਨੇ ਫਰਮਾਇਆ ਬੇਸ਼ੱਕ, ਲੇਕਿਨ ਜ਼ਾਲਮੋ ਕੇ ਲਈ ਹਮਾਰਾ ਵਾਦਾ ਤੁਹਾਡੀ ਲਾਲ ਚ ਹੋਏਗੀ, ਲੇਕਿਨ ਜਿਹੜੇ ਜ਼ਾਲਮ ਨੇ ਉਹਨਾਂ ਵਾਸਤੇ, ਕਿਉਂਕਿ ਨੂਹ ਅਲੈਹਿਸ ਸਲਾਮ ਦਾ ਪੁੱਤਰ ਵੀ ਅਗਰ ਹੁੰਦਿਆਂ ਹੋਇਆ ਨੀ, ਅਗਰ ਨਾ ਅਮਰ ਚ ਹੋਵੇ ਤੇ ਉਹਦੇ ਵਾਸਤੇ ਵੀ ਇਹ ਚੀਜ਼ ਨਹੀਂ. ਇਹ ਨਿਮਤ ਉਹਨਾਂ ਵਾਸਤੇ ਜਿਹੜੇ ਅੱਲਾਹ ਨੇ ਫਰਮਾਇਆ ਹੱਥ ਤੇ ਰਹਿਣਗੇ. ਹੁਣ ਹਜ਼ਰਤ ਇਬਰਾਹਿਮ ਅਲੈਹਿਸ ਸਲਾਮ ਨਬੀ ਹੁੰਦਿਆਂ ਹੋਇਆ ਵੀ ਉਹਨਾਂ ਦੀ ਅਜ਼ਮਾਇਸ਼ ਆ ਗਈ. ਜਦੋਂ ਉਹਨਾਂ ਦੀ ਅਜ਼ਮਾਇਸ਼ ਆਈ ਤੇ ਇਹਦਾ ਮਤਲਬ ਹੈ ਕਿ ਅੱਲਾਹ ਤਾਲਾ ਉਹਨਾਂ ਦੇ ਦਰਜਿਆਂ ਨੂੰ ਹੋਰ ਬੁਲੰਦ ਕਰਨਾ ਚਾਹ ਰਿਹਾ. ਹਜ਼ਰਤ ਆਦਮ ਅਲੈਹਿਸ ਸਲਾਮ ਤੇ ਅਗਰ ਅਜ਼ਮਾਇਸ਼ ਅੱਲਾਹ ਨੇ ਪਾਈ ਦਾਣੇ ਦੀ ਤੇ ਉਹਦੇ ਵਿੱਚ ਕੀ ਸੀ, ਅੱਲਾਹ ਤਾਲਾ ਉਹਨਾਂ ਨੂੰ ਬੁਲੰਦੀ ਅਤਾ ਕਰਨਾ ਚਾਹੁੰਦਾ. ਜਦੋਂ ਅੱਲਾ ਦਾ ਕੋਈ ਹੋ ਜਾਂਦਾ, ਅੱਲਾ ਦੇ ਨਬੀ ਹੋਣ ਜਾਂ ਵਲੀ ਹੋ ਜਾਣ, ਜਦੋਂ ਉਹ ਹੋ ਜਾਂਦਾ ਤੇ ਫੇਰ ਅੱਲਾ ਤਾਲਾ ਉਹਦੇ ਤੇ ਅਜ਼ਮਾਇਸ਼ ਪਾਉਂਦਾ ਨਾ. ਇਹਦਾ ਮਤਲਬ ਹੈ ਕਿ ਅੱਲਾ ਤਾਲਾ ਉਹਨੂੰ ਬੁਲੰਦੀਆਂ ਅਤਾ ਕਰਨਾ ਚਾਹੁੰਦਾ. ਜਿਸ ਤਰ੍ਹਾਂ ਸਾਰੇ ਵਲੀ ਸਨ, ਉਹਨਾਂ ਸਾਰੇ ਵਲੀਆਂ ਚੋਂ ਜਦੋਂ ਅੱਲਾ ਤਾਲਾ ਦੀ ਜ਼ਾਤ ਨੇ ਅਜ਼ਮਾਇਸ਼ ਲਿਆਂਦੀ ਤੇ ਹਜ਼ੂਰ ਗੌਸਲ ਆਜ਼ਮ ਸਰਕਾਰ ਸਾਰਿਆਂ ਨੂੰ ਅਵਲ ਪਾਏ. ਜਦੋਂ ਹਜ਼ੂਰ ਗੌਸਲ ਪਾਕ ਅਵਲ ਫਰਮਾਏ ਤੇ ਕਿਹਾ ਕਿ ਸਾਰੇ ਵਲੀਆਂ ਦੀ ਗਰਦਨ ਦੇ ਉੱਤੇ ਕਿਹਦਾ ਪੈਰ, ਜਨਾਬ ਗੌਸ ਪਾਕ. ਐਲਾਨ ਦਾ ਹੱਕ ਅੱਲਾ ਦੀ ਜ਼ਾਤ ਤੇ ਸੁਲਤਾਨ ਫਰਮਾਇਆ, ਯਾਨੀ ਵਲੀਆਂ ਵਿੱਚੋਂ ਸੁਲਤਾਨ. ਜਦੋਂ ਅੱਲਾ ਤਾਲਾ ਦੀ ਜ਼ਾਤ ਇਹਨਾਂ ਨੂੰ ਜਿਹੜੇ ਚੁਣੇ ਹੋਏ, ਜਿਨ੍ਹਾਂ ਨੂੰ ਅੱਲਾ ਤਾਲਾ ਨੇ ਵਲਾਇਤ ਕੀ ਅਤਾ ਕੀਤੀ, ਆਲਮੇ ਰਵਾਜ ਨੇ, ਔਰ ਰੂਹਾਨੀ ਜਿਹਨੂੰ ਕਹਿੰਦੇ ਅਸੀਂ ਰੂਹਾਨੀ ਸ਼ਖਸੀਅਤ, ਜਿਹੜੇ ਰੂਹਾਨੀ ਫੈਜ਼ ਵੰਡਣ ਵਾਲੇ ਹੁੰਦੇ ਨੇ, ਇਹਨਾਂ ਵਲੀਆਂ ਵਿੱਚੋਂ ਅੱਲਾ ਤਾਲਾ ਦੀ ਜ਼ਾਤ ਜਦੋਂ ਚੁਣਾਵ ਚ ਲਿਆਉਂਦੀ ਹੈ ਨਾ, ਤੇ ਫਿਰ ਅੱਲਾ ਦੀ ਜ਼ਾਤ ਚੌਥਾ ਮੁਕਾਮ ਹੈ. ਉਹਨੂੰ ਕਹਿੰਦੇ ਨੇ ਸਾਦਤ. ਕੀ ਕਹਿੰਦੇ ਨੇ? ਸਾਦਤ. ਸਾਦਤ ਹੈ ਸਿਰ ਇਲਾਹੀ, ਕਿ ਜਿਹਦੇ ਨਾਲ ਅੱਲਾਹ ਤਾਲਾ ਦਾ ਜਿਹੜਾ ਰਾਜ ਪੜਦਾ ਹੱਟ ਬਣ, ਅੱਲਾਹ ਤਾਲਾ ਦੀ ਜ਼ਾਤ ਮੰਨਿਆ ਕਿ ਇਨਸਾਨ ਬਣਾ ਲਈ ਇਨਸਾਨ ਸਿਰ ਰਹੂ ਆਨਾ ਸਿਰ ਰਹੂ, ਇਨਸਾਨ ਮੇਰਾ ਰਾਜ ਹੈ ਮੈਂ ਅਲ ਇਨਸਾਨ ਮਿਰਾਤੁਲ ਰਹਿਮਾਨ, ਇਨਸਾਨ ਰਹਿਮਾਨ ਦਾ ਆਈਨਾ ਹੈ. ਉਹ ਅੱਲਾਹ ਤਾਲਾ ਦੀ ਜ਼ਾਤ ਦਾ ਜਿਹੜਾ ਰਾਜ ਹੈ ਨਾ, ਜਿਹੜਾ ਸੁਲਤਾਨ ਸਾਹਿਬ ਮੰਨ ਲਿਆ ਕਿ ਅਲਫ ਆਹਰ ਜਿਚਾ ਜਿੱਤੀ ਵਹਾਲੀ, ਇਹ ਚੌਥਾ ਜਿਹੜਾ ਸਾਦਤ ਹੈ. ਸਾਦਤ ਅੱਲਾਹ ਤਾਲਾ ਦੀ ਬੇਪਰਵਾਹੀ ਦਾ ਸਬਦ ਹੈ ਕਿ ਉਹਨੇ ਬਲੀ ਵੀ ਬਣਾ ਦਿੱਤਾ, ਸਾਰਾ ਕੁਛ ਬਣਾ ਦਿੱਤਾ, ਠੀਕ ਹੈ. ਅੰਬੀਆ ਵੀ ਬਣਾਏ, ਅੰਬੀਆ ਵਿੱਚੋਂ ਸੁਲਤਾਨ ਉਲ ਅੰਬੀਆ ਇਮਾਮ ਉਲ ਅੰਬੀਆ ਹਜ਼ੂਰ ਨੂੰ ਬਣਾਇਆ, ਅੱਲਾਹ ਤਾਲਾ ਦੀ ਬੇਪਰਵਾਹੀ ਦਾ ਸਬਦ ਹੈ. ਅੱਗੇ ਔਲੀਆ ਕਰਾਮ ਦਾ ਸਿਲਸਿਲਾ ਚੱਲਿਆ, ਔਲੀਆ ਕਰਾਮ ਦੇ ਵਿੱਚੋਂ ਔਲੀਆ ਬਣਾਏ, ਉਹਨਾਂ ਨੂੰ ਆਪਣੀ ਦੋਸਤੀ ਅਤਾ ਕੀਤੀ, ਅਲਾ ਇਨ ਔਲੀਆ ਅੱਲਾਹ ਲਾ ਖੌਫ ਨਾ ਲਹਿਮ ਵਾਲਾ ਹਮ ਯਹਜ਼ਨੂਨ, ਉਹਨਾਂ ਨੂੰ ਮੁਕਾਮ ਅਤਾ ਕਰਤਾ ਕਿ ਖੌਫ ਔਰ ਡਰ ਤੁਹਾਨੂੰ ਹੁਣ ਕੋਈ ਨਹੀਂ ਮੇਰੇ ਦੋਸਤਾਂ ਨੂੰ. ਲੇਕਿਨ ਉਹਨਾਂ ਵਲੀਆਂ ਵਿੱਚੋਂ ਅੱਲਾਹ ਦੀ ਜ਼ਾਤ ਪਾਕ ਨੇ ਗੌਸ ਪਾਕ ਸਰਕਾਰ ਨੂੰ ਜਿਹੜਾ ਸੀ ਉਹ ਸਰਦਾਰੀ ਅਤਾ ਕਰਤੀ, ਇਸ ਤਰ੍ਹਾਂ ਨਬੀਆਂ ਵਿੱਚੋਂ ਹਜ਼ੂਰ ਦੀ ਜ਼ਾਤ ਨੂੰ ਸਰਦਾਰੀ ਅਤਾ ਕਰਤੀ. ਇਹ ਅੱਲਾਹ ਤਾਲਾ ਦੀ ਸਾਦਤ, ਔਰ ਸਾਦਤ ਦੇ ਵਿੱਚ ਕਿਸੇ ਦਾ ਕੋਈ ਇਹ ਉਹ ਬੇਪਰਵਾਹ ਹੈ ਜਿਹਦੇ ਤੇ ਚਾਹੇ ਉਹ ਕਦੀਮ ਜ਼ਾਤ ਜਿਹਦੇ ਤੇ ਚਾਹੇ ਆਪਣਾ ਇਹ ਇਨਾਮ ਅਦਾ ਕਰਦੇ. ਖਾਸ ਉਲ ਖਾਸ ਅਕਸ ਅਕਸ ਤੁਮ ਅਕਸਰ ਹਵਾਸ ਕੀ ਸੁਣ ਰਿਹਾ, ਇਹ ਇਨਾਮ ਜਿਹੜਾ ਅੱਲਾਹ ਤਾਲਾ ਦਾ ਇਹ ਉਹਦੀ ਮਨਸ਼ਾ ਰੇ ਖੁਦਾ ਨੂੰ ਪੁੱਛ ਨਹੀਂ ਸਕਦਾ, ਉਹ ਆਪਣੀ ਮੌਜੂਦ ਹੈ, ਉਹ ਜਿਹਦੇ ਤੇ ਰਹਿਮਤ ਕਰ ਲੇ. ਇਹ ਸਾਦਤ, ਸਾਦਤ ਦੇ ਨਾਲ ਅੱਲਾਹ ਔਰ ਬੰਦੇ ਦੇ ਦਰਮਿਆਨ ਜਿਹੜਾ ਹਜਾਬ ਉਹ ਹਟ ਜਾਂਦਾ. ਔਰ ਸੁਲਤਾਨ ਸਾਹਿਬ ਨੇ ਮੈਂ ਗੱਲ ਕਰਨਾ ਸੀ ਫਰਮਾਇਆ, ਅੱਲਫ ਆਹਦ ਜਾ ਦਿੱਤੀ ਬਹਾਲੀ, ਅੱਜ ਖੁਦ ਹੋਇਆ ਫਾਨੀ, ਗੁਰਬ ਵਸਾਲ ਮਕਾਮ ਨਾ ਮੰਜ਼ਲ, ਨਾ ਉੱਥੇ ਜਿਸਮ ਨਾ ਉੱਥੇ ਜਾਨੀ, ਨਾ ਉੱਥੇ ਕੌਣ ਤੇ ਨਾ ਉੱਥੇ ਮਕਾਨ, ਕੌਣ ਮਕਾਨ ਵੀ ਨਹੀਂ, ਜਿਸਮ ਜਾਨ ਵੀ ਨਹੀਂ, ਉੱਥੇ ਕੁਝ ਵੀ ਨਹੀਂ. ਕਿਹੜਾ ਰਾਜ? ਜਦੋਂ ਆਹਦ ਅਲਫ ਆਹਦ ਮਕਾਮੇ ਅਹਦੀਅਤ ਵਿੱਚ ਜਦੋਂ ਜਾ ਕੇ ਉਹਨੇ ਇਹ ਮਕਾਮੇ ਅਹਦੀਅਤ ਹੈ ਕਿ ਉਹਦੇ ਤੋਂ ਜਦੋਂ ਰਾਜ ਦਾ ਪਰਦਾ ਹਟਿਆ ਤੇ ਕੀ ਹੋਇਆ? ਕਹਿੰਦੇ ਐਨੂ ਐਨ ਸੀ ਬਾਬੂ, ਐਨੂ ਐਨ ਸੀ ਬਾਬੂ, ਸਿਰੇ ਵਾਹਦਤ, ਸਿਰੇ ਵਾਹਦਤ ਸੁਭਾਨੀ, ਸੁਭਾਨੀ ਹੂ, ਸੁਭਾਨ ਦਾ ਤਲਕ ਜਿਹੜਾ ਖੁੱਲੀਆਂ ਅੱਖਾਂ ਨਾਲ ਵੇਖਣ, ਕਿਉਂਕਿ ਸੁਭਾਨ ਰੱਬੀ ਆਲਾ ਗੌਸ ਬਾਗ ਨੇ ਇਸ ਵਾਸਤੇ ਮਹਿਬੂਬੇ ਸੁਭਾਨੀ ਕਿਹਾ ਜਾਂਦਾ ਕਿ ਇਸ ਮੁਕਾਮ ਦੇ ਨਾਲ ਉਹਨਾਂ ਦਾ ਤਲਕ ਸੀ, ਪਿਸ਼ਾਨੀ ਦਾ ਮੁਕਾਮ, ਸਿੱਧੇ ਬਹਾਦਤ ਸੁਭਾਨੀ ਹੂ. ਐਨੂ ਐਨ ਚਿਉਸੀ ਬਾਹੂ, ਕਿਆ ਕਿ ਅੱਲਾਹ ਨੂਰ ਸਮਾਵਾਤ ਵਲ ਅਰਦ ਦਾ ਜਿਹੜਾ ਹਕੀਕਤ ਹੈ, ਜਿਹੜਾ ਰਾਜ਼ ਹੈ, ਅੱਲਾਹ ਤਾਲਾ ਦੀ ਯਾਦ ਕੀ ਫਰਮਾਇਆ, ਮੁਤਵੱਲ ਫਸਮਾ ਵਜੂਲਾ, ਜਿਹਦਾ ਦੇਖਤਾ ਹੁੰਦਾ ਤੂੰ ਹੀ ਤੂੰ ਹੈ. ਔਰ ਬਜ਼ੁਰਗ ਫਰਮਾਨੇ ਜੱਲੀ ਤੇਰੀ ਜ਼ਾਤ ਕੀ ਸੂਹ ਸੂਹ ਹੈ, ਜਿੱਧਰ ਦੇਖਦਾ ਹੂੰ ਉਧਰ ਵਾਹ ਹੋ ਮਾਂ ਤੁਮ ਆਈ ਨਾ ਮਾਂ ਹੋ ਤੁਮ, ਜਹਾਂ ਕਹੀਂ ਹੋ ਤੋ ਮੈਂ ਵਹੀ ਹੂੰ, ਅਭੀ ਅਨਫੋਸੇ ਕੁਮ ਅਫਲਾ ਤੁਮਸੇ, ਸਾਰੀਆਂ ਹਕੀਕਤਾਂ ਸਾਰੇ ਪੜਦੇ ਹਰ ਚੀਜ਼ ਹੱਟ ਕੇ ਅੱਲਾ ਦੀ ਜ਼ਾਤ ਨੇ ਫਰਮਾਤਾ ਲੈ ਸੋਹਣਿਆ ਤੇਰੇ ਵਾਸਤੇ ਮੇਰੀ ਸਾਦਤ, ਉਹ ਬਲੀਆਂ ਦੇ ਵਿੱਚੋਂ ਸੁਲਤਾਨ ਔਰ ਉਹਨੂੰ ਸੁਲਤਾਨ ਫਕਰ ਕਿਹਾ, ਗੌਸ ਪਾਕ ਸਰਕਾਰ ਦੀ ਜ਼ਾਤ ਪਾਕ ਸੁਲਤਾਨ ਫਕਰ, ਦਾਦਾ ਸਾਹਿਬ ਸੁਲਤਾਨ ਨੂੰ ਫਕਰ.
خواجہ صاحب ہیں باپ ریس صاحب اے ولیاں جڑے اعلی ترین جنہوں نے ولیاں چنیا جاتا ہے انہوں نے سلطان الفقر اور انہوں واسطے سعادت کا مقام سعادت کے نالوں پردہ ہٹ جاتا ہے اور یہ چار مقام رکھے گئے شریعت زبان دل طریقت روح حقیقت اور سعادت معرفت اور معرفت الہی سے اللہ کا پردہ ہٹ جاتا ہے یہ ہے دوستو نماز کہ کہاں سے شروع ہوئی ایک عادت تھی نماز اس لیے عادت کو بھی چھوڑنا پویں عادت نہ ہی پڑھو پنجے ٹائم پڑھی جاؤ پڑھی جاؤ کسی ویلے اللہ والا کوئی ہاں کوئی اللہ کا کرم ہوئے مل ہی جانا تو وہ یہ جڑی عادت ہوں یہ فکر پالنا یار جو کرنا ہے کہ فکر بھی کیتے انعام والے رستے مانگ کے بلا دوالی سے ٹری جانا پہ وہ فکر جدو پائیے تو راہ ٹور کرنا یہ کہنا اللہ والے راہ دستے جدو بندہ راہ پائیے تو ویکو زبان کا ذکر عادت دل کا ذکر ارادت سے پہنچا ارادے ہو گئے اللہ والے نہ لگیے ارادے ہو جاتے ہیں اور ارادے لا کے جدو پکے ہو گئے قائم ہو گئے ٹرتے رہیے پھر روح کا مقام ہی آ جاتا عبادت کا بھی اور اگر اللہ تعالی نے مزید ورنہ اتنے آ کے ولیے کامل ہو چکے مقام روح تے آ کے ولیے کامل ہے اللہ تعالی نے کام لیے دیتی ہے ولایت لیکن پھر کتنے سلطان صاحب نے نہ فقیری جلیاں مارن نہ فقیری سکیاں ندیاں پار لگاون فقیر نام تین کا بابو جہے دل میں یاد ٹکاو یہ سعادت جہی ہے دل میں یاد ٹکانے والی گل ہے قلوب المومنین نشے سلطان صاحب نے مار نکارا دل میں وڑیا کھیڈ کے آئی کہ بازی ہوں مجھے سب کچھ پیاس نہیں وے ماں سوائے اللہ کہ جہاں رب جا گھر سے وہ آپ ہی جب گھر آ گیا تو باقی بھی رہ گیا دوستو وہ نمازی جہاں وہ قدمے سینے سے لیا لا الہ الا اللہ محمد رسول اللہ اے توحید اور رسالت کے چشمے وہ مرتے اس واسطے اندر لینا مردوں کے عورتوں باہر مرد جہے اندر کامل ہوں انہوں کی خوبصورتی اندر ہے وہ لا الہ الا اللہ محمد رسول اللہ اور انہوں کی نشانی اتنے حضور کی نظر کرم سارے راستے وہ کامل ہوں ٹھیک ہے یہ نماز مومن کی بلندی ہے سعادت تک پہنچنا اور وہ بعد پھر شکر دے سجدے اندر یہ یتا ہے جب سعادت ہو جائے وہ بعد پھر شکر ہے اس ذات کا جنہیں تھوڑے سے انعام ملتا ہے اور یہ روشنی جہی تمہیں دیتی ہے اگر اللہ تو رسول کا حکم ہو جائے پھر دوسرے تک بھی پہنچاؤ نہیں تو اپنے من میں خاموش ہو کے وہ شکر ادا کری جاؤ اور اگر اللہ نے افسان تو مافسن اللہ ہو لے گا تھوڑے سے سان کیا ہے تھی اگے بھی سان کرو اگر چشمہ ہو گیا تو چشمہ آپ باہر نکلائے گا جو چشمہ چل پوے تو پانی باہر آتا ہے وہ اندروں پور ہوں انہوں ہوں کسی شہر کی کمی جب رب چشمے چلائے تو پھر چل جائیں جی چراغ جب جل جاتا ہے تو اندر روشنی کی کمی وہ دوسرے واسطے ہے درخت اگر پکا پھل تو اپنے واسطے دوسرے واسطے اس واسطے دوستو چنگیاں کی صحبت جیڑی ہے چنگیاں بندیاں کی صحبت جیڑی ہے انسان دین کی اثر ایک نماز کا تم پوچھا کہ سلا تو مراج انہوں نے یہ نماز محمد مراج کس طرح پہلے مسلمان ہوئے گا زبانی نماز کے ارادت ہی نماز پڑھے گا مومن ارادت کر کے پھر ازمائشاں پریشانیاں دے کٹھن رستے چ گزر کے جدھر منزل پائے گا تو روح کا ذکر کہڑا ذکر روح وہ عبادت ہوئے گی پھر انبیاء مکمل ہو چکے ہیں وہ بعد اولیاء کا اولیاء کے ولایت کامل ورگیاں جو نام آئے گا جدھر اللہ انعام والے شامل کر لے گا اور اگر انہیں انعام والے جو اللہ تعالیٰ کسی نے پھر اگے سرداری جدو تان کرنے کی بارے جانی وہ سعادت ہے سعادت انہوں اللہ تعالیٰ کرتے جی اپنا اپنے محبوب کا پردہ چک کے انہوں اپنا رازدار کر لگا اور انہوں کیا گیا ٹھیک ہے یہ نہ بات ساڈے واجب ہے ایسے لوگ جہے اس طرح مکمل ہوئے ہیں انہوں کی صحبت انہوں کی مجلس انسان تکمیل کری جانی اور وہی لوگ نے کہ جہے جنہوں نے اللہ کلا ذات نے بران فرمایا کہ اللہ دوست ایمان والے کا کٹ لینا انہوں نے ظلمت چوت لے آتا نور کی طرف یہ نور والے ہوں اللہ نے انہیں نور اس مقام تے آ کے اللہ انہوں نے اپنا نور عطا کیونکہ اللہ نور ہے اللہ انہوں نے اپنا نور عطا کر دیا اور اس نور دے نال نور روشنی ہے وہ جڑے لوگ نیرے ہیں جنہوں نے
جیتے چراغ ہوئے نیڑے دے مک جاندے نے اللہ والے نے صبح جڑے لوگ آندے نے انہاں دے من چوں نیڑے ختم ہو گئے اور انہاں دے اندر وی چراغ انشاءاللہ جل جاندا ہاں کیونکہ جدوں تک بندہ انہاں ہے نیڑے چ انہوں نے پتا ہے جو روشنی پیندی اللہ والے کول بہندا تے انہوں اپنی فکر کرنی وہ فکر دے وچ پھر وہ اپنی اگے ذکر والی عبادت جیڑی شروع کر کیونکہ اللہ دے بندے نوں صبح چ روشنی ہوندی اس روشنی نال ساڈے اندر پتا لگدا یار بڑا کام ہے وہ پھر سانو فکر پی جائے ٹھیک ہے ہاں اس واسطے کیا گیا ہے کہ اللہ دے بندے دی کڑی دی صبح لوہاں جانا دی بات کیوں کہ وہ فکر پا دے وہ بغیر اس جڑی عبادت کر رہے ہیں وہ فکر نہیں ہوتا صرف ذکر ہی ذکر ہوتا ذکر دے نال جن فکر ودھیرا ذکر نالوں کر فکر ودھیرا اے لفظ کا دعا رہے ہوں اور بیٹا جی سمجھ آ گئی کوئی چیز سمجھ نہیں آئی جو پوچھو اللہ تعالیٰ سان عمل کرنے کی توفیق عطا فرمائے اپنے محبوب کا صدقہ مولا کاملہ دی محبت اپنے محبوب کا عشق محبت حضور دی آل اولاد دی محبت پیر و مرشد سرکار دی مولا شاہ شاہ نے جو سرکار دا فیض سلسلہ عالیہ نجفیہ تے مولا خصوصی سب بچیاں دے سب دوستاں دے بچیاں بچیاں سب خصوصی کرم ہوئے حق تے مولا قیام رکھی حق تے قیام رکھی صدقہ اپنے محبوب کا دونوں جہاں کامیاب فرمائی صلی اللہ علیہ وسلم.